इंडिया का एरिया किन्ना? सारे कट्ठे बोलो, 32,83,263 स्क्वायर किलोमीटर। ठीक है, अच्छा इंडिया की लेंथ कितनी है, लंबाई? 32,14। मतलब वह मजा नहीं आ रहा ना, जिम्मे अगे तुम ए बोलते होंगे हो, अज है ना जोश घट लग रहा है। पानी पुनी पी लिया सबने? पानी पियो जो पी के आना, आवाज च कमी नहीं होनी चाहिए। ठीक है ना, 32-14 ठीक है ना। अच्छा चौड़ाई किन्नी है? 2900 चौड़ाई है, 2933 लंबाई है, 3214। अच्छा समुद्री तट में लगने वाली स्टेटा किनिया है? किनिया कोस्टल स्टेट्स? नाम याद है सारे दे? ऐ दसनी है पहली, फिर वेस्ट बंगाल। लैंडलॉक स्टेट किनिया है? लैंडलॉक पांच स्टेटा है लैंडलॉक, याद है उपरों शुरू करना है, केड़ी है? हरियाणा, शाबाश। फिर मध्य प्रदेश, छत्तीसगढ़, झारखंड, एक रह गई ना, वेरी गुड शाबाश। अच्छा तो फ्रंटियर बॉर्डरिंग स्टेट्स कितनी हो गया फिर? 16 बॉर्डरिंग स्टेट्स कितनी है? 16 याद सी ना, 28 चो पहला आप कितने माइनस करांगे? 9 फिर 5 प्लस 2। ठीक है, तो 16 स्टेटा है अपनी बॉर्डरिंग स्टेट्स, क्लियर होया। अच्छा इंडिया के नाल कितनी कंट्रीज का बॉर्डर लगता? 7। कितनी कंट्रीज का बॉर्डर लगता? 7 का। ठीक है, सब तो बड़ा बॉर्डर किस देश नाल लगता? बांग्लादेश। 40 दूजे नंबर ते किन्ना लगता ही? 34 तीसरे नंबर ते पाकिस्तान, पाकिस्तान नाल किन्ना लगता ही? वेरी गुड 33 ते अफगानिस्तान नाल 106। टोटल बॉर्डर किन्ना सीगा? 15106। टोटल बॉर्डर लेंथ है 15106। पोस्टल जिहड़े पोस्टल लाइन आउंदी लेंथ किन्नी है टोटल? 7516। अगर मेनलैंड की गल करिए 6800 किलोमीटर। शाबाश। सब तो वड्डी कोस्टल स्टेट केड़ी है? गुजरात। सब तो वड्डी स्टेट केड़ी है? राजस्थान। सब तो छोटी स्टेट केड़ी है? सब तो वड्डी यूटी केड़ी है? लद्दाख। सब तो छोटी यूटी केड़ी है? लक्षद्वीप। अच्छा सारिया यूटियां याद है केड़ी कित्थे है? अच्छा दस्सो पौंडीचेरी कित्थे है? चार डिस्ट्रिक्ट तीन स्टेट आ, मैच करो भाई। ठीक है, जन्म कित्थे है? नाही कित्थे है? वेरी गुड केरला। जिन्हां दी आवाज नहीं आ रही वो देख लो भाई। पुडुचेरी कित्थे है? तमिलनाडु। कराईकल कित्थे है? शाबाश, कराईकल कित्थे है? तमिलनाडु। अच्छा दमन ते दीव कित्थे है? दमन ते दीव कित्थे है? गुजरात। दादर ते नगर हवेली? महाराष्ट्र। दादर नगर हवेली कित्थे है? महाराष्ट्र। ठीक है, दादर नगर हवेली है महाराष्ट्र। अच्छा इंडिया तो वड्डिया 6 कंट्रीज है ना, की कोड सीगा? RCU CBA। R4 C4 U4 C4 B A। ट्रॉपिक ऑफ कैंसर किनिया स्टेट चो पास कर दी है? किनिया स्टेटा चो? केड़िया केड़िया स्टेटा से? 8। पहली, दूजी, तीजी, चौथी, फिर मिजोरम। नेपाल नाल किनिया स्टेटा का बॉर्डर लगता? नेपाल नाल किनिया दा लगता? इस बार इस तरीके नाल बोलना। ठीक है, पहला झारखंड, फिर यूपी ए जाना। ठीक है, फिर शाबाश। ठीक है, 5 स्टेटा है नेपाल नाल। अच्छा उस तो बाद बांग्लादेश नाल ए जाना। ठीक है, पहला वेस्ट बंगाल, फिर मेघालय, फिर असाम, भुल गए बच्चों असाम, फिर त्रिपुरा ते मिजोरम। 5 शाबाश। म्यांमार नाल उपरे थले केड़ी ही पहला? फिर नागालैंड, भुल गए, फिर मणिपुर की कैपिटल की है?
इंफॉल। नागालैंड की कैपिटल कोहिमा। मिजोरम की कैपिटल आइजवाल। ठीक है, समझ आया। अच्छा उस तो बाद पाकिस्तान नाल किनिया स्टेटा लगदिया, ड्यूटियां किनिया लगदिया, दो। ठीक है, स्टेटा याद है केड़ी केड़ी सी, केड़ी केड़ी ही, ते पंजाब। अच्छा पंजाब दे किन्ने जिले पाकिस्तान नाल लगदे याद है, उपरों थले उपरों कड़ा ही, फिर फिरोजपुर ते हरियाणा नाल किन्ने जिले लगदे ही अपने, हरियाणा नाल किन्ने लगदे ही, फाजिलका लगदा ही, लगदा ही मुक्तसर लगदा ही के फाजिलका लगदा ही, मुक्तसर तो शुरू करो, मुक्तसर, बठिंडा, संगरूर, पटियाला ते एसएस नगर। अच्छा हिमाचल नाल किन्ने जिले लगदे ही, किन्ने जिले लगदे ही, पंज, केड़े केड़े ही, मोहाली, रूपनगर, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ। ਅੱਜ ਤੁਹਾਨੂੰ ਇੱਕ ਹੋਮਵਰਕ ਦਿੱਤਾ ਸੀ, ਕਿਹੜੀ ਸਟੇਟ ਹੈ ਜਿਹਦਾ ਬਾਰਡਰ ਸਭ ਤੋਂ ਵੱਧ ਸਟੇਟਾਂ ਨਾਲ ਲੱਗਦਾ, ਉਸ ਦਿਨ ਯਾਦ ਹੈ ਲਾਸਟ ਕੁਐਸਚਨ ਆਪਾਂ ਪੀਪੀਟੀ ਚ ਸੀਗਾ, ਕਿਹੜੀ ਭਾਰਤ ਦੀ ਸਟੇਟ ਹੈ ਜਿਹਦੇ ਨਾਲ ਸਭ ਤੋਂ ਜ਼ਿਆਦਾ ਸਟੇਟਾਂ ਲੱਗਦੀਆਂ ਪਈਆਂ। ਅੱਠ ਆਂਸਰ ਆਇਆ ਸੀ, ਅੱਠ ਆਂਸਰ ਆਇਆ ਹੋਊਗਾ, ਤਾਂ ਉੱਤਰ ਪ੍ਰਦੇਸ਼ ਹੈ ਜਿਹਦੇ ਨਾਲ ਅੱਠ ਸਟੇਟਾਂ ਦਾ ਬਾਰਡਰ ਲੱਗਦਾ। ਤੇ ਮੈਂ ਤੁਹਾਨੂੰ ਕਹੀ ਅਸਾਮ ਤੇ ਛੱਤੀਸਗੜ੍ਹ ਵੀ ਚੈੱਕ ਕਰਕੇ ਆਇਓ, ਅਸਾਮ 7, ਛੱਤੀਸਗੜ੍ਹ 6, ਛੱਤੀਸਗੜ੍ਹ ਦੀ ਕਿੰਨਾ ਆਇਆ, 6 ਆਇਆ ਸੀ ਕਿ 7 ਆਇਆ ਸੀ, 6 ਹੀ ਕਿ 7 ਸੀ, ਦੁਬਾਰਾ ਚੈੱਕ ਕਰਕੇ ਆਇਓ ਪਤਾ ਲੱਗੂਗਾ। ਠੀਕ ਹੈ, ਛੱਤੀਸਗੜ੍ਹ ਦਾ ਵੀ ਚੈੱਕ ਕਰਕੇ ਆਇਓ ਬੱਚੋ, ਅਸਾਮ ਦਾ ਤਾਂ 7 ਠੀਕ ਹੈ, ਛੱਤੀਸਗੜ੍ਹ ਦਾ ਚੈੱਕ ਕਰਕੇ ਆਇਓ, ਫਿਰ ਦੁਬਾਰਾ ਮੈਪ ਵੇਖਿਓ। ਕਲੀਅਰ ਹੋਇਆ, ਪ੍ਰਯਾਗਰਾਜ ਯਾਦ ਹੈ ਸਾਰੇ, ਚਲੋ ਆਹ ਕਿਹੜੀ ਨਦੀ ਸੀ ਮੇਨ, ਕਿੱਥੋਂ ਆਉਂਦੀ ਹੈ, ਬਦਰੀਨਾਥ। ਸਭ ਤੋਂ ਪਹਿਲੀ ਨਦੀ ਕਿਹੜੀ ਮਿਲਦੀ ਹੈ ਅੱਗੇ, ਵਿਸ਼ਨੂੰ ਗੰਗਾ ਜਾਂ ਧੌਲੀ ਗੰਗਾ, ਕਿਹੜਾ ਪ੍ਰਯਾਗ ਬਣਦਾ, ਵਿਸ਼ਨੂੰ ਪ੍ਰਯਾਗ। ਫਿਰ ਕਿਹੜੀ ਨਦੀ ਆ ਕੇ ਮਿਲਦੀ ਹੈ, ਨੰਦਾਕਿਨੀ, ਕਿਹੜਾ ਪ੍ਰਯਾਗ ਬਣਦਾ, ਨੰਦ ਪ੍ਰਯਾਗ। ਫਿਰ ਕਿਹੜੀ ਨਦੀ ਆ ਕੇ ਮਿਲਦੀ, ਕਰਨੀ ਦਾ ਦੂਜਾ ਨਾਮ ਕੀ ਹੈ, ਦੂਜਾ ਨਾਮ ਕੀ ਹੈ ਕਰਨੀ ਦਾ, ਪਿੰਡਰੀ। ਠੀਕ ਹੈ, ਕਰਨ ਪ੍ਰਯਾਗ। ਫਿਰ ਕਿਹੜੀ ਆਉਂਦੀ ਸੀ ਆਹ ਨਦੀ ਦਾ ਨਾਮ, ਮੰਦਾਕਿਨੀ, ਕਿੱਥੋਂ ਆਉਂਦੀ ਹੈ, ਕੇਦਾਰਨਾਥ। ਆਹ ਕਿਹੜਾ ਪ੍ਰਯਾਗ ਹੈ, ਰੁਦਰ ਪ੍ਰਯਾਗ। ਫਿਰ ਕਿਹੜੀ ਨਦੀ ਹੈ, ਭਾਗੀਰਥੀ, ਭਾਗੀਰਥੀ ਕਿੱਥੋਂ ਆਉਂਦੀ ਹੈ। ਫਿਰ ਕਿਹੜਾ ਪ੍ਰਯਾਗ ਬਣਦਾ, ਦੇ ਪ੍ਰਯਾਗ। ਫਿਰ ਯਮੁਨਾ, ਤਾਂ ਯਮੁਨਾ ਤੋਂ ਕਿਹੜਾ ਪ੍ਰਯਾਗ ਬਣਦਾ, ਪ੍ਰਯਾਗਰਾਜ। ਠੀਕ ਹੈ, ਪ੍ਰਯਾਗ। ਗੰਗਾ ਕਦੋਂ ਬਣਦੀ ਹੈ, ਦੇ ਪ੍ਰਯਾਗ, ਦੇ ਪ੍ਰਯਾਗ ਤੋਂ ਗੰਗਾ ਸ਼ੁਰੂ ਹੁੰਦੀ ਹੈ। ਠੀਕ ਹੈ, ਇਹ ਤਾਂ ਗੰਗਾ ਸ਼ੁਰੂ ਹੁੰਦੀ ਹੈ ਦੇ ਪ੍ਰਯਾਗ। ਠੀਕ ਹੈ, ਕਲੀਅਰ ਹੋਇਆ, ਚਲੋ ਆਹ ਕਿਹੜੀ ਲਾਈਨ ਹੈ, ਕਿਹੜੀ ਹੈ, ਆਈ ਐਸ ਟੀ, ਕਿਹੜੀ ਲਾਈਨ ਹੈ, ਇੰਡੀਅਨ ਸਟੈਂਡਰਡ ਟਾਈਮ। ਅੱਛਾ ਇਹ ਕਿੰਨੀਆਂ ਸਟੇਟਾਂ ਚੋਂ ਪਾਰ ਕਰਦੀ ਹੈ, ਆਈ ਐਸ ਟੀ ਕਿੰਨੀ ਸਟੇਟਸ ਚੋਂ ਕ੍ਰੋਸ ਕਰਦੀ ਹੈ, ਥ੍ਰੀ, ਚਾਰ, ਪੰਜ ਸਟੇਟਾਂ ਚੋਂ ਪਾਰ ਕਰਦੀ ਹੈ। ਠੀਕ ਹੈ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਛੱਤੀਸਗੜ੍ਹ, ਉੜੀਸਾ ਤੇ ਆਂਧਰਾ ਪ੍ਰਦੇਸ਼, ਉਸ ਤੋਂ ਬਾਅਦ ਬੇ ਆਫ ਬੰਗਾਲ ਚ ਜਾ ਦਿੰਦੀ ਹੈ। ਠੀਕ ਹੈ, ਤਾਂ ਆਈ ਐਸ ਟੀ ਦੀ ਲਾਈਨ ਵੀ ਲਿਖ ਲਓ, ਕਿੱਥੋਂ ਕਿੱਥੋਂ ਪਾਰ ਕਰਦੀ ਹੈ, ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼, ਦੈਨ ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਛੱਤੀਸਗੜ੍ਹ, ਛੱਤੀਸਗੜ੍ਹ, ਓਡੀਸ਼ਾ ਤੇ ਆਂਧਰਾ ਪ੍ਰਦੇਸ਼, ਆਂਧਰਾ ਪ੍ਰਦੇਸ਼। ਅੱਛਾ ਕੁਛ ਬੱਚੇ ਚਲੇ ਗਏ ਕਲਾਸ ਚੋਂ, ਗਏ ਆ ਕੋਈ ਬੱਚੇ ਪਹਿਲਾਂ, ਇੱਧਰਲੀ ਚੇਅਰਸ ਖਾਲੀ ਪਈਆਂ ਨਾ, ਇੱਕ ਗਏ, ਠੀਕ ਹੈ।
डन, पता लग गया पांच स्टेटां। सब तो पहला उत्तर केड़ी है? प्रदेश, फिर मध्य प्रदेश, फिर देन आंध्र प्रदेश। अच्छा बच्चों इधर केड़े आइलैंड है? नहीं बच्चों इधर है लक्षद्वीप आइलैंड, ये है लक्षद्वीप आइलैंड्स। ठीक है देखो लक्षद्वीप एल तो शुरू हो रहा है ना, तो लेफ्ट ते लक्षद्वीप है, तो यहां देख लिया करो मैप नु, लेफ्ट ते की है लक्षद्वीप, इधर केड़े है अंडमान ते निकोबार आइलैंड। ठीक है तो आ ऊपर ले अंडमान, थले आ वाला निकोबार। डन, देखो बच्चों इथे एक देश है, नहीं मालदीव्स, अजकल बड़ा न्यूज च है ना, इंडिया दे रिश्ते जे खराब हो रहे हैं इस करके करंट अफेयर च बड़ा मालदीव्स, तो पेपर च अपन क्वेश्चन आ सकता है मालदीव्स ते, ये अपना पड़ोसी मुल्क ही है, ठीक है नेड़े ही है इंडिया दे, हाँ मालदीव्स। ठीक है आ लक्षद्वीप आईलैंड है, ठीक है हुण जिहड़ी चीज़ मैं समझाउण लगा ना चंगी तरह समझो, एक शब्द हुंदा ज्योग्राफी च स्ट्रेट, ठीक है स्ट्रेट कह दिंदे नूं, एक शब्द हुंदा बच्चों गल्फ, एक शब्द हुंदा बे, एक शब्द हुंदा सी, एक हुंदा इस्थमस, ठीक है थोड़ा ध्यान नाल समझना सारे नूं, तुसीं तुहानूं पता कि इहनूं की कहिंदे आ जिहड़ा हिस्सा इहनूं की कहिंदे आ, ये केड़ा एरिया भारत दा, इहनूं कहा जांदा गल्फ ऑफ कच्छ, कच्छ एरिया ना गुजरात दा जिथे तुसीं सुनिया होगा है ना रन ऑफ कच्छ सुनिया होगा, तो आ हैगा गल्फ ऑफ कच्छ। ठीक है आ वाला जिहड़ा आ एरिया ना इहनूं कहा जांदा गल्फ ऑफ कच्छ, जिहड़ा आ एरिया इहनूं कहा जांदा गल्फ ऑफ खंबात, खंबात या कैम्बे भी कहा जाता है, गल्फ ऑफ कैम्बे या गल्फ ऑफ खंबात, खंबात इत्थे लिख देना मैं। तो गल्फ ऑफ कैम्बे या गल्फ ऑफ खंबात, तो आ गल्फ ऑफ खंबात है। ठीक है एक चैनल भी होंगे, ठीक है समझ आया आ की है गल्फ ऑफ कच्छ, आ गल्फ ऑफ खंबात, मैप च देखो उसे लिखा होगा, ये तुम सारे पता है की है बे ऑफ बंगाल, बे ऑफ बंगाल, बे वर्ड लिखे है ना अगे। अच्छा एक तुम्हें पता लगेगा एक वर्ड होंगे होर पेनिनसुला, ये भी याद रखना पेनिनसुला, ये ज्योग्राफी के कुछ शब्द है बस आप याद रखने हैं पेनिनसुला। ठीक है सारे ने मतलब समझते हैं, अभी इन बे क्यों कहा जाता है, इतने अरेबियन सी है ना अरब सागर, अरेबियन सी का मतलब की होंगे, देखो आ पिछे सी लग्या होया आ बे लग्या होया इतने गल्फ लग्या होया, कदे दिमाग च आया भी यहाँ क्यों आया लगाते हैं भी गल्फ क्यों लगाते हैं, पिछे सी का तो लगाते हैं या बे क्यों लगाते हैं, ओशन क्यों होंगे फिर देखो बच्चो सब तो पहले गल करते हैं अपन गल्फ की, गल्फ किनू कहा जाता है, गल्फ कहा जाता है गला, ठीक है गला, कॉलर वेख्या आपका कॉलर किवें होंगे, शर्ट का कॉलर एहोजा होंगे ना, तो जेडे पानी का शेप कॉलर वर्गी हो ना पहला तंग होंगे अगे जाके खुल जाता, एहो जे पानी का जो सोर्स होंगे कहा जाता गल्फ। ठीक है गल्फ मतलब गले वर्गी शेप, तो तुम ध्यान देखो आ चीज ये गले वर्गा नहीं समझा, आ देखो इन ध्यान चेक करो ये ऐ ही है ना वी शेप बनती पी है ना, तो इस करके गल्फ कहा जाता है गल्फ ऑफ कच्छ, क्योंकि देखो इधरों टाइट है अगे जाके ओपन हो जाता, ठीक है ना गल्फ, ता करके गल्फ कहें, उवें इतने देखो बच्चों गल्फ
ਇਹਨੂੰ ਵੀ ਗਲਫ ਆਫ ਖੰਬਾਤ ਇਸ ਲਈ ਕਿਹਾ ਜਾਂਦਾ ਕਿਉਂਕਿ ਕਾਲਰ ਸ਼ੇਪ ਹੈ, ਜਿਵੇਂ ਸ਼ਰਟ ਦਾ ਕਾਲਰ ਹੁੰਦਾ ਹੈ ਉਹ ਦੀ ਸ਼ੇਪ ਹੈ, ਤਾਂ ਜਿੰਦੀ ਸ਼ੇਪ ਕਾਲਰ ਵਰਗੀ ਹੋਵੇ ਉਸ ਵਾਟਰ ਬਾਡੀ ਨੂੰ ਗਲਫ ਕਿਹਾ ਜਾਂਦਾ। ਮਤਲਬ ਤੁਹਾਡਾ ਕੁਛ ਨੀ ਸਮਝ ਆਇਆ ਮੈਨੂੰ, ਡੂੰਘਾਈ ਚ ਸ਼ੇਪ ਚ ਬਣਤਰ ਦੇ ਵਿੱਚ, ਡੂੰਘਾਈ ਚ ਨਹੀਂ ਬਣਤਰ ਦੇ ਵਿੱਚ। ਹੁਣ ਸ਼ੇਪ ਹੈ ਨਾ ਇਹੋ ਜਿਹੀ, ਜੇ ਆਪਾਂ ਗੁਜਰਾਤ ਨੂੰ ਥੋੜਾ ਜਿਹਾ ਐ ਕਰਕੇ ਦੇਖੀਏ, ਦੇਖੋ ਵੀ ਸ਼ੇਪ ਨੀ ਬਣਦੀ ਪਈ ਇਧਰੋਂ ਵੀ, ਇਧਰੋਂ ਵੀ ਕਾਲਰ ਸ਼ੇਪ ਬਣਦੀ ਪਈ ਹੈ, ਦੇਖੋ ਇਧਰੋਂ ਟਾਈਟ ਆ ਇਧਰੋਂ ਓਪਨ ਹੋ ਜਾਂਦਾ, ਤਾਂ ਇਹੋ ਜਿਹੇ ਪਾਣੀ ਨੂੰ ਕਿਹਾ ਜਾਂਦਾ ਗਲਫ, ਠੀਕ ਹੈ। ਅੱਛਾ ਦੂਜੇ ਪਾਸੇ ਹੁੰਦੀ ਹੈ ਬੇ, ਤਾਂ ਬੇ ਦਾ ਮਤਲਬ ਦੇਖੋ ਕੀ ਹੁੰਦਾ ਬੱਚੋ, ਆ ਬੇ ਆ, ਅਸਲ ਦੁਨੀਆਂ ਦਾ ਮੈਪ ਦੇਖੋਗੇ ਨਾ ਐਵੇਂ ਆ, ਇਹ ਜੁੜਿਆ ਹੋਇਆ ਭਾਰਤ ਐਵੇਂ ਆ ਦੁਨੀਆਂ ਵਰਲਡ ਦਾ ਮੈਪ ਥੋੜਾ। ਆ ਬੇ ਆਫ ਬੰਗਾਲ ਆ ਜਿਹਨੂੰ ਆਪਾਂ ਖਾੜੀ ਕਹਿੰਦੇ ਹਾਂ, ਖਾੜੀ ਦਾ ਮਤਲਬ ਪਤਾ ਕੀ ਹੁੰਦਾ, ਖਾੜੀ ਦਾ ਮਤਲਬ ਉਹ ਹੁੰਦਾ ਜਿਹੜੀ ਤਿੰਨ ਪਾਸਿਓਂ ਜ਼ਮੀਨ ਨਾਲ ਘਿਰੀ ਹੋਵੇ, ਤਿੰਨਾਂ ਪਾਸੇ ਜਿਹਦੇ ਜ਼ਮੀਨ ਹੋਵੇ ਉਹਨੂੰ ਖਾੜੀ ਕਿਹਾ ਜਾਂਦਾ। ਹੁਣ ਆ ਬੰਗਾਲ ਬੇ ਆਫ ਬੰਗਾਲ ਹੈ ਕਿਉਂਕਿ ਇਹਦੇ ਤਿੰਨਾਂ ਪਾਸੇ ਦੇਖੋ ਬੱਚੋ ਖਾੜੀ ਹੈ, ਲੈਂਡ ਹੈ, ਦੈਟ ਇਜ਼ ਸਰਾਊਂਡਡ ਬਾਈ ਲੈਂਡ ਫਰੋਮ ਥਰੀ ਸਾਈਡਸ, ਤਾਂ ਉਹਨੂੰ ਕੀ ਕਿਹਾ ਜਾਂਦਾ ਬੇ, ਸਮਝ ਆਇਆ, ਬੇ ਉਹਨੂੰ ਕਿਹਾ ਜਾਂਦਾ ਜਿਹਦੇ ਤਿੰਨਾਂ ਪਾਸੇ ਜ਼ਮੀਨ ਹੋਵੇ, ਤਿੰਨਾਂ ਪਾਸੇ ਜ਼ਮੀਨ ਨਾਲ ਘਿਰੀ ਹੋਵੇ, ਠੀਕ ਹੈ। ਤੇ ਫਰਕ ਕੀ ਹੈ ਬੇ, ਐ ਤਾਂ ਗਲਫ ਚ ਵੀ ਦੇਖੋ ਤਿੰਨੋਂ ਪਾਸੇ ਜ਼ਮੀਨ ਹੀ ਹੈ, ਦੋਵਾਂ ਚ ਫਰਕ ਕੀ ਹੈ, ਆ ਦੇਖੋ ਇੱਧਰ ਵੀ ਤਿੰਨੋਂ ਪਾਸੇ ਜ਼ਮੀਨ ਹੀ ਸੀ ਨਾ, ਆ ਚੀਜ਼ ਨੂੰ ਮੈਂ ਵੱਡਾ ਕਰਕੇ ਬਣਾਇਆ, ਤਾਂ ਦੋਵਾਂ ਚ ਫਰਕ ਕੀ ਹੈ, ਫਰਕ ਇਹ ਹੈ ਬੱਚੋ ਇਹਦੀ ਸ਼ੇਪ ਵੀ ਸ਼ੇਪ ਸੀਗੀ ਵੀ, ਅੱਗੋਂ ਬਿਲਕੁਲ ਤੰਗ ਸੀ ਅੱਗੇ ਜਾ ਕੇ ਓਪਨ ਹੋ ਰਹੀ ਹੈ, ਇਹਦੀ ਸ਼ੇਪ ਹਰ ਪਾਸੋਂ ਕੀ ਹੈ, ਪਹਿਲਾਂ ਹੀ ਯੂ ਸ਼ੇਪ ਹੈ, ਠੀਕ ਹੈ, ਇਹ ਵੀ ਸ਼ੇਪ ਦੀ ਹੁੰਦੀ ਹੈ, ਇਹ ਕੀ ਹੈ ਯੂ ਸ਼ੇਪ, ਠੀਕ ਹੈ, ਤਾਂ ਫਰਕ ਹੈ ਦੋਵਾਂ ਵਿੱਚ, ਜਿਹੜਾ ਬੇ ਹੁੰਦਾ ਉਹ ਯੂ ਸ਼ੇਪ ਚ ਹੁੰਦਾ, ਗਲਫ ਵੀ ਸ਼ੇਪ ਚ ਹੁੰਦੀ ਹੈ, ਠੀਕ ਹੈ, ਇਹ ਦੋਵਾਂ ਚ ਫਰਕ ਹੁੰਦਾ। ਆਹ ਚੀਜ਼ਾਂ ਕਿਸੇ ਨੇ ਸਿਖਾਣੀਆਂ ਨੀ, ਨਾ ਸਿਲੇਬਸ ਚ ਹੈ ਇਹ, ਸਿਰਫ ਤੁਹਾਨੂੰ ਮੈਂ ਕੀ ਸਮਝਾ ਰਿਹਾ ਕਿ ਸਿਲੇਬਸ ਦਾ ਹਿੱਸਾ ਨਹੀਂ ਹੈਗਾ ਪਹਿਲੀ ਗੱਲ, ਠੀਕ ਹੈ, ਤੁਹਾਨੂੰ ਕਿਸੇ ਨੇ ਨੀ ਪੁੱਛਣਾ ਵੀ ਯੂ ਸ਼ੇਪ ਚ ਹੁੰਦਾ ਕਿ ਕੀ ਸ਼ੇਪ ਚ, ਪੁੱਛ ਲਿਆ ਤਾਂ ਬਹੁਤ ਵੱਡੀ ਗੱਲ ਹੈ, ਠੀਕ, ਬਟ ਇਹ ਕਾਮਨ ਚੀਜ਼ ਹੁੰਦੀ ਹੈ ਜਿਹੜੀ ਆਪਾਂ ਨੂੰ ਆਉਣੀ ਚਾਹੀਦੀ ਹੈ ਹਰ ਬੱਚੇ ਨੂੰ, ਜੇ ਜੋਗ੍ਰਾਫੀ ਪੜ੍ਹਿਓ ਕੱਲ੍ਹ ਤੁਸੀਂ ਮੇਰੇ ਤੋਂ ਜੋਗ੍ਰਾਫੀ ਪੜ੍ਹਿਓ ਕੱਲ੍ਹ ਤੁਹਾਨੂੰ ਕੋਈ ਪੁੱਛੇ ਵੀ ਤੁਹਾਨੂੰ ਆ ਨਹੀਂ ਸਿਖਾਇਆ ਤਾਂ ਫਿਰ ਮੇਰੀ ਇਨਸਲਟ ਆ, ਠੀਕ ਹੈ, ਇਹ ਤੁਹਾਨੂੰ ਆਉਣਾ ਚਾਹੀਦਾ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਕੋਈ ਪੁੱਛੇ ਜੋਗ੍ਰਾਫੀ ਪੜ੍ਹੀ ਹੈ ਨਾ ਤਾਂ ਤੁਹਾਨੂੰ ਇੱਕ ਇੱਕ ਸ਼ਬਦ ਦਾ ਮਤਲਬ ਪਤਾ ਹੋਵੇ, ਠੀਕ ਹੈ। ਅੱਛਾ ਇਹ ਦੋ ਚੀਜ਼ਾਂ ਪਤਾ ਲੱਗ ਗਿਆ, ਅਗਲਾ ਹੁੰਦਾ ਵਰਡ ਸਟ੍ਰੇਟ, ਇੰਡੀਆ ਇੱਥੇ ਸ਼੍ਰੀਲੰਕਾ ਦੋਵਾਂ ਦੇ ਵਿੱਚ ਪਾਣੀ ਹੈ ਹਨਾ, ਇਸ ਪਾਣੀ ਦਾ ਨਾਮ ਪਤਾ ਕੀ ਹੈ, ਤੁਸੀਂ ਮੈਪ ਚ ਵੇਖੋਗੇ ਇਹਨੂੰ ਕੀ ਲਿਖਿਆ ਹੋਊਗਾ, ਪਾਕ ਸਟ੍ਰੇਟ, ਆਪਾਂ ਕਦੇ ਮੈਪ ਤੇ ਚੱਜ ਨਾਲ ਧਿਆਨ ਨਹੀਂ ਦਿੰਦੇ, ਬਾਹਰ ਜਾ ਕੇ ਮੈਪ ਦੇਖੋਗੇ ਨਾ ਇੰਡੀਆ ਸ਼੍ਰੀਲੰਕਾ ਦੇ ਵਿੱਚ ਪਾਕ ਸਟ੍ਰੇਟ ਲਿਖਿਆ ਹੋਊਗਾ, ਸਟ੍ਰੇਟ ਵਰਡ ਦਾ ਮਤਲਬ ਇਹ ਹੁੰਦਾ ਹੈ ਇੱਕ ਇਹੋ ਜਿਹਾ ਪਾਣੀ ਦਾ ਰਸਤਾ ਜਿਹੜਾ ਦੋ ਧਰਤੀਆਂ ਨੂੰ ਵੰਡ ਦੇ, ਸਮਝ ਆਈ, ਛੋਟਾ ਜਿਹਾ ਪਾਣੀ ਦਾ ਰਸਤਾ ਜੋ ਧਰਤੀਆਂ ਨੂੰ ਵੰਡ ਦੇ, ਹੁਣ ਦੇਖੋ ਦੋ ਧਰਤੀਆਂ ਨੇ ਇੱਕ ਸ਼੍ਰੀਲੰਕਾ ਦੀ ਇੱਕ ਭਾਰਤ ਦੀ, ਛੋਟਾ ਜਿਹਾ ਪਾਣੀ ਦਾ ਰਸਤਾ ਇਹਨੂੰ ਵੰਡੀ ਜਾਂਦਾ, ਇਹਨੂੰ ਕਿਹਾ ਜਾਂਦਾ ਸਟ੍ਰੇਟ, ਦੈਟ ਇਜ਼ ਅ ਸਮਾਲ ਵਾਟਰ ਬਾਡੀ, ਸਮਾਲ ਵਾਟਰ ਬਾਡੀ ਡਿਵਾਈਡਿੰਗ ਟੂ ਬਿਗ ਲੈਂਡ ਮਾਸਿਸ, ਜੇ ਆਪਾਂ ਇੰਗਲਿਸ਼ ਚ ਗੱਲ ਕਰਨੀ ਹੋਵੇ ਤਾਂ ਦੋ ਧਰਤੀਆਂ ਨੂੰ ਵੰਡਣ ਵਾਲਾ ਪਾਣੀ ਦਾ ਇੱਕ ਛੋਟਾ ਜਿਹਾ ਰਸਤਾ ਉਹਨੂੰ ਸਟ੍ਰੇਟ ਕਿਹਾ ਜਾਂਦਾ, ਠੀਕ ਹੈ, ਜਿਵੇਂ ਆਹ ਦੇਖੋ ਹੁਣ ਡਿਵਾਈਡ ਕਰਦਾ ਪਿਆ ਨਾ, ਇਹਨੂੰ ਸਟ੍ਰੇਟ ਕਿਹਾ ਜਾਂਦਾ, ਸਟ੍ਰੇਟ ਦੇ ਨਾਲ ਨਾਲ ਇਹਨੂੰ ਚੈਨਲ ਵੀ ਕਿਹਾ ਜਾਂਦਾ, ਇਹਦਾ ਦੂਜਾ ਨਾਮ ਹੁੰਦਾ ਚੈਨਲ, ਤੀਸਰਾ ਨਾਮ ਇਹਦਾ ਪੈਸੇਜ, ਤਿੰਨ ਨਾਮ ਹੁੰਦੇ ਹੁੰਦੇ, ਸਟ੍ਰੇਟ ਵੀ ਕਹਿ ਦਿੱਤਾ ਜਾਂਦਾ, ਚੈਨਲ ਵੀ ਕਹਿ ਦਿੱਤਾ ਜਾਂਦਾ, ਪੈਸੇਜ, ਤਾਂ ਅੱਜ ਤੋਂ ਬਾਅਦ ਕਦੇ ਮੈਪ 'ਚ ਤੁਹਾਨੂੰ ਕੋਈ ਵੀ ਵਰਡ ਦੇਖਣ ਨੂੰ ਮਿਲਿਆ ਤਾਂ ਤੁਸੀਂ ਸਮਝ ਜਾਓ ਵੀ ਇਹਦਾ ਮਤਲਬ ਕੀ ਹੈ ਕਿ ਇਹ ਦੋ ਧਰਤੀਆਂ ਨੂੰ ਵੰਡਣ ਵਾਲੀ ਕੋਈ ਚੀਜ਼ ਹੈ, ਠੀਕ ਹੈ, ਸਮਝ ਆਇਆ। ਚਲੋ ਅਗਲਾ ਵਰਡ ਹੈ ਪੈਨਿਨਸੁਲਾ, ਪੈਨਿਨਸੁਲਾ, ਠੀਕ ਹੈ, ਪੈਨਿਨਸੁਲਾ। ਅੱਛਾ ਬੇ ਕੀ ਹੁੰਦਾ ਸੀ, ਬੇ ਕਿਹਨੂੰ ਕਹਿੰਦੇ, ਖਾੜੀ, ਖਾੜੀ ਦੀ ਡੈਫੀਨੇਸ਼ਨ ਕੀ ਹੁੰਦੀ ਹੈ ਵੀ ਤਿੰਨਾਂ ਪਾਸੇ ਕੀ ਹੋਵੇ, ਧਰਤੀ, ਧਰਤੀ ਹੋਵੇ ਨਾ ਤਿੰਨਾਂ ਪਾਸੇ ਧਰਤੀ, ਪੈਨਿਨਸੁਲਾ ਉਲਟ ਹੁੰਦਾ, ਪੈਨਿਨਸੁਲਾ ਹੁੰਦਾ ਇੱਕ ਜ਼ਮੀਨ ਜਿਹਦੇ ਤਿੰਨੋਂ ਪਾਸੇ ਪਾਣੀ ਹੋਵੇ, ਉਹ ਜ਼ਮੀਨ ਜਿਹਦੇ ਤਿੰਨੋਂ ਪਾਸੇ ਪਾਣੀ ਹੋਵੇ ਉਹਨੂੰ ਪੈਨਿਨਸੁਲਾ ਕਿਹਾ ਜਾਂਦਾ, ਠੀਕ ਹੈ, ਉਹ ਜ਼ਮੀਨ ਜਿਹਦੇ ਤਿੰਨੋਂ ਪਾਸੇ ਪਾਣੀ ਨਾਲ ਘਿਰਿਆ ਹੋਵੇ, ਉਹ ਜ਼ਮੀਨ ਜਿਹੜਾ ਤਿੰਨੋਂ ਪਾਸੋਂ
ਪਾਣੀ ਨਾਲ ਘਿਰਿਆ ਹੋਵੇ ਉਹਨੂੰ ਪੈਨਿਨਸੂਲਾ ਕਹਿੰਦੇ ਆ। ਤਾਂ ਦੇਖੋ ਇੰਡੀਆ ਤਿੰਨੋਂ ਪਾਸੇ ਪਾਣੀ ਨਾਲ ਘਿਰਿਆ ਹੋਇਆ ਨਾ, ਇਧਰੋਂ ਆਹ ਵੀ ਪਾਣੀ ਹੈ, ਆਹ ਸਾਰਾ ਪਾਣੀ ਹੈ ਨਾ ਇਹਦੇ ਤਿੰਨੋਂ ਪਾਸੇ। ਤਾਂ ਇਸ ਕਰਕੇ ਜਿਹੜਾ ਥਰਡ ਇੰਡੀਆ ਨਾ ਆਪਣਾ ਦੱਖਣੀ ਹਿੱਸਾ ਇੰਡੀਆ ਦਾ, ਇਹਨੂੰ ਕਿਹਾ ਜਾਂਦਾ ਇੰਡੀਅਨ ਪੈਨਿਨਸੂਲਾ। ਇਹਨੂੰ ਕਿਹਾ ਜਾਂਦਾ ਇੰਡੀਅਨ ਪੈਨਿਨਸੂਲਾ, ਠੀਕ ਹੈ, ਜਿਹੜਾ ਤਿੰਨੋਂ ਪਾਸੇ ਪਾਣੀ ਨਾਲ ਘਿਰਿਆ ਹੋਇਆ। ਜਿਹੜੇ ਤਿੰਨੋਂ ਪਾਸੇ ਪਾਣੀ ਹੋਵੇ, ਜੇ ਚਾਰੋਂ ਪਾਸੇ ਪਾਣੀ ਹੋ ਜਾਵੇ ਫਿਰ ਉਹਨੂੰ ਕੀ ਕਹਿ ਦਿੱਤਾ ਜਾਂਦਾ, ਜੇ ਚਾਰੋਂ ਪਾਸੇ ਪਾਣੀ ਹੋ ਜਾਵੇ ਫਿਰ ਆਈਲੈਂਡ ਕਹਿ ਦਿੰਦੇ ਆ, ਟਾਪੂ ਕਹਿ ਦਿੰਦੇ ਆ। ਜੇ ਚਾਰੋਂ ਪਾਸੇ ਪਾਣੀ ਹੋ ਜਾਵੇ ਨਾ, ਜਿਵੇਂ ਚਾਰੋਂ ਪਾਸੇ ਪਾਣੀ ਨਾਲ ਘਿਰੀ ਹੋਈ ਚੀਜ਼ ਹੈ ਜਿਵੇਂ ਆ, ਇਹਨੂੰ ਕੀ ਕਹਾਂਗੇ, ਆਈਲੈਂਡ, ਜਿਹਨੂੰ ਆਪਾਂ ਟਾਪੂ ਕਹਿ ਦਿੰਦੇ ਆ। ਤਾਂ ਦੇਖੋ ਸ਼ਬਦਾਵਲੀ ਬੜੀ ਮੈਟਰ ਕਰਦੀ ਹੈ, ਐ ਨਹੀਂ ਕੁਛ ਵੀ ਲਿਖ ਦਿੱਤਾ ਜਾਂਦਾ, ਠੀਕ ਹੈ। ਤਾਂ ਦੈਟ ਇਜ਼ ਆਈਲੈਂਡ, ਦੈਟ ਇਜ਼ ਸਰਾਊਂਡਡ ਬਾਈ ਵਾਟਰ ਫਰੋਮ ਆਲ ਸਾਈਡਸ। ਜੇ ਤਿੰਨ ਸਾਈਡ ਤੇ ਪਾਣੀ ਹੋਵੇ ਤਾਂ ਪੈਨਿਨਸੂਲਾ। ਅੱਛਾ ਹੁਣ ਆ ਗਿਆ ਸੀ, ਇੱਥੇ ਅਰੇਬੀਅਨ ਸੀ ਆ, ਸੀ ਦਾ ਮਤਲਬ ਹੁੰਦਾ ਖੁੱਲਾ ਪਾਣੀ, ਠੀਕ ਹੈ। ਇੱਕ ਪਾਣੀ ਜਿਹੜਾ ਖੁੱਲਾ ਹੋਇਆ, ਜਿਹੜਾ ਗਾਂ ਕਿਸੇ ਹੋਰ ਨਾਲ ਕਨੈਕਟ ਹੋ ਰਿਹਾ, ਠੀਕ ਹੈ। ਵੀ ਇੱਕ ਖੁੱਲਾ ਸਾਗਰ, ਸਾਗਰ ਕਹਿ ਦਿੰਦੇ ਨਾ ਅਰਬ ਸਾਗਰ, ਤਾਂ ਸਾਗਰ ਦਾ ਮਤਲਬ ਹੁੰਦਾ ਸੀ, ਜਿਹੜਾ ਇੱਕ ਓਪਨ ਹੈ ਪੈਸੇਜ, ਜਿੱਥੇ ਮਰਜ਼ੀ ਜਾਓ, ਠੀਕ ਹੈ। ਤਾਂ ਉਹਨੂੰ ਸੀ ਕਿਹਾ ਜਾਂਦਾ, ਸਮਝ ਗਏ, ਜਿਹਨੂੰ ਆਪਾਂ ਸਾਗਰ ਕਹਿ ਦਿੰਦੇ ਹਾਂ ਹਿੰਦੀ ਦੇ ਵਿੱਚ ਜਾਂ ਪੰਜਾਬੀ ਵਿੱਚ, ਠੀਕ ਹੈ ਨਾ। ਤਾਂ ਸਾਗਰ ਹੁੰਦਾ ਜਿਹੜਾ ਬਹੁਤ ਖੁੱਲਾ ਹੁੰਦਾ ਏਰੀਆ, ਠੀਕ ਹੈ। ਤਾਂ ਉਹਦੇ ਨਾਲ ਤੁਸੀਂ ਕਿਸੇ ਵੀ ਦੇਸ਼ 'ਚ ਜਾ ਸਕਦੇ ਹੋ, ਦੈਟ ਇਜ਼ ਸਾਗਰ। ਸਾਗਰ ਨੂੰ ਜੇ ਆਪਾਂ ਹੋਰ ਵੱਡਾ ਕਰ ਦਈਏ, ਕਾਫੀ ਸਾਰੇ ਸਾਗਰ ਜੋੜ ਦਿੱਤੇ ਜਾਣ, ਤਾਂ ਮਹਾਸਾਗਰ ਬਣਦਾ, ਦੈਟ ਇਜ਼ ਓਸ਼ਨ। ਜਿਵੇਂ ਥੱਲੇ ਆਪਣੇ ਇੰਡੀਅਨ ਓਸ਼ਨ, ਓਸ਼ਨ ਦਾ ਮਤਲਬ ਹੁੰਦਾ ਹੈ ਬਹੁਤ ਵੱਡਾ ਸਾਗਰ, ਠੀਕ ਹੈ, ਜਿਹਨੂੰ ਆਪਾਂ ਮਹਾਸਾਗਰ ਕਹਿ ਦਿੰਦੇ ਹਾਂ, ਠੀਕ ਹੈ। ਇੰਡੀਅਨ ਓਸ਼ਨ ਤਾਂ ਸੀ ਤੋਂ ਵੱਡਾ ਸਾਗਰ ਹੁੰਦਾ। ਕਲੀਅਰ ਹੋਇਆ ਸਾਗਰ ਦਾ ਮਤਲਬ, ਸਾਰੇ ਵਰਡ ਹੋ ਗਏ, ਇੱਕ ਰਹਿ ਗਿਆ ਇਸਥਮਸ। ਇਸਥਮਸ ਇਹ ਕੀ ਹੁੰਦਾ, ਆਈ ਐਸ ਟੀ ਐਚ ਐਮ ਯੂ ਐਸ, ਇਹਨੂੰ ਕਹਿੰਦੇ ਇਸਥਮਸ, ਠੀਕ ਹੈ। ਥੋੜਾ ਜਿਹਾ ਮੈਪ ਨਾ ਅੱਜ ਵਰਲਡ ਦਾ ਦੇਖਿਓ, ਅਗਰ ਤੁਸੀਂ ਥੋੜ੍ਹਾ ਵਰਲਡ ਦੇ ਮੈਪ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਇਹੋ ਜਿਹਾ ਕੁਛ ਨਜ਼ਰ ਆਊਗਾ, ਠੀਕ ਹੈ। ਆਹ ਵਾਲਾ ਪੋਰਸ਼ਨ ਨੂੰ ਧਿਆਨ ਨਾਲ ਦੇਖਿਓ, ਇੱਥੇ ਆ ਕੰਟਰੀ ਆ ਮਲੇਸ਼ੀਆ, ਇੱਥੇ ਹੈਗਾ ਸਿੰਗਾਪੁਰ, ਇੱਥੇ ਆਪਣਾ ਅੰਡਾਮਾਨ ਆਈਲੈਂਡ ਹੈ ਨਾ, ਇਹ ਵਾਲੀ ਜਿਹੜੀ ਸੀ ਹੈ ਇਹਨੂੰ ਕਿਹਾ ਜਾਂਦਾ ਅੰਡਾਮਾਨ ਸੀ। ਇੱਥੇ ਜਿਹੜਾ ਸਾਗਰ ਹੈ ਨਾ ਅੰਡਾਮਾਨ ਤੇ ਆਈਲੈਂਡ ਦੇ ਤੇ ਮਲੇਸ਼ੀਆ ਦੇ ਵਿੱਚ ਵਾਲੇ, ਆਹ ਵਾਲਾ ਇਹਨੂੰ ਕਿਹਾ ਜਾਂਦਾ ਅੰਡਾਮਾਨ ਸੀ। ਇੱਧੇ ਪਾਸੇ ਹੈ ਗਲਫ ਆਫ ਥਾਈਲੈਂਡ, ਆਹ ਥਾਈਲੈਂਡ ਹੈ, ਤਾਂ ਥਾਈਲੈਂਡ ਦੇ ਥੱਲੇ ਥਾਈਲੈਂਡ ਦੀ ਗਲਫ। ਹੁਣ ਦੇਖੋ ਬੱਚੋ, ਆਪਾਂ ਸਟ੍ਰੇਟ ਪੜਿਆ ਸੀਗਾ, ਸਟ੍ਰੇਟ ਕੀ ਹੁੰਦਾ, ਛੋਟਾ ਜਿਹਾ ਪਾਣੀ ਜਿਹੜਾ ਦੋ ਧਰਤੀਆਂ ਨੂੰ ਵੰਡਦਾ ਪਿਆ। ਇਸਥਮਸ ਹੁੰਦੀ ਉਲਟ ਹੁੰਦੀ ਹੈ, ਇਸਥਮਸ ਕੀ ਹੁੰਦੀ ਹੈ, ਛੋਟੀ ਜਿਹੀ ਧਰਤੀ ਜਿਹੜੀ ਤੂੰ ਪਾਣੀਆਂ ਨੂੰ ਵੰਡ ਦੇ। ਜਿਵੇਂ ਆਹ ਚੀਜ਼ ਦੇਖੋ, ਆਹ ਚੀਜ਼, ਆਹ ਛੋਟੀ ਜਿਹੀ ਧਰਤੀ ਹੈ, ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਦੋ ਪਾਣੀ ਨੂੰ ਵੰਡੀ ਜਾਂਦੀ ਹੈ ਨਾ ਛੋਟੀ ਜਿਹੀ ਧਰਤੀ, ਇਹਨੂੰ ਕਿਹਾ ਜਾਂਦਾ ਇਸਥਮਸ, ਠੀਕ ਹੈ। ਇਹਨੂੰ ਇਸਥਮਸ ਕਹਿੰਦੇ, ਇੱਕ ਛੋਟੀ ਜਿਹੀ ਧਰਤੀ ਜਿਹੜੀ ਦੋ ਪਾਣੀਆਂ ਨੂੰ ਵੰਡਦੇ ਉਹਨੂੰ ਇਸਥਮਸ ਕਿਹਾ ਜਾਂਦਾ। ਸਮਝ ਆਈ? ਚਲੋ ਮਿਟਾ ਦਾ। ਤਾਂ ਦੁਨੀਆ ਦਾ ਇੱਥੇ ਇੱਕ ਬਹੁਤ ਇੰਪੋਰਟੈਂਟ ਇਸਥਮਸ ਹੈ, ਇੱਥੇ ਇੱਕ ਬਹੁਤ ਇੰਪੋਰਟੈਂਟ ਇਸਥਮਸ ਹੈ, ਪਨਾਮਾ ਇਸਥਮਸ। ਪਨਾਮਾ ਇਸਥਮਸ ਅਮਰੀਕਾ ਚ, ਸੈਂਟਰਲ ਅਮਰੀਕਾ ਦੇ ਵਿੱਚ, ਇਹ ਦੁਨੀਆ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ। ਪਨਾਮਾ ਇੱਕ ਦੇਸ਼ ਹੈ ਛੋਟਾ ਜਿਹਾ, ਇਹਨਾਂ ਨੇ ਕੀ ਕੀਤਾ, ਅਗਰ ਪਹਿਲਾਂ ਕਿਸੇ ਪਰਸਨ ਨੇ, ਇੱਥੇ ਕੈਲੀਫੋਰਨੀਆ ਹੈ ਅਮਰੀਕਾ ਚ, ਕੈਲੀਫੋਰਨੀਆ ਸੁਣਿਆ ਹੀ ਹੋਊਗਾ ਤੁਸੀਂ, ਅਗਰ ਕਿਸੇ ਬੰਦੇ ਨੇ ਅਫਰੀਕਾ ਜਾਣਾ ਹੁੰਦਾ ਸੀ ਨਾ, ਪਹਿਲਾਂ ਕਿਵੇਂ ਜਾਂਦੇ ਹੁੰਦੇ, ਪਹਿਲਾਂ ਐ ਜਾਂਦੇ ਹੁੰਦੇ ਸੀਗੇ ਲੋਕ ਅਫਰੀਕਾ, ਬਹੁਤ ਲੰਬਾ ਰਸਤਾ ਸੀਗਾ, ਪੂਰਾ ਸਾਊਥ ਅਮਰੀਕਾ ਘੁੰਮ ਕੇ ਜਾਣਾ ਪੈਂਦਾ ਸੀ। ਫਿਰ ਕੀ ਹੋਇਆ, ਇੱਥੇ ਛੋਟਾ ਦੇਸ਼ ਹੈ ਪਨਾਮਾ,
ਇਹੋ ਜਿਹਾ ਬਰੀਕ ਜਿਹਾ ਦੇਸ਼ ਹੈ, ਇਹਦੇ ਇੱਧਰਲੇ ਪਾਸੇ ਸਾਗਰ, ਇੱਧਰਲੇ ਪਾਸੇ ਸਾਗਰ। ਇਹ ਪਨਾਮਾ ਦੇਸ਼ ਨੇ ਕੀ ਕੀਤਾ, ਇੱਥੋਂ ਆਰ ਪਾਰ ਇੱਕ ਨਹਿਰ ਬਣਾਤੀ, ਕੀ ਬਣਾਤੀ, ਨਦੀ ਬਣਾਤੀ। ਹੁਣ ਸ਼ਿਪ ਕਿਸ਼ਤੀਆਂ ਕੀ ਕਰਦੀਆਂ, ਇਸ ਤੋਂ ਜਾਂਦੀਆਂ। ਰਸਤਾ ਬਹੁਤ ਛੋਟਾ ਹੋ ਗਿਆ ਦੁਨੀਆ ਦਾ, ਕਿੱਥੇ ਇੰਨਾ ਘੁੰਮ ਕੇ ਜਾਣਾ ਪੈਂਦਾ ਸੀ, ਕਿੱਥੇ ਸਿਰਫ ਇੰਨਾ। ਹੁਣ ਜੇ ਮੰਨ ਲਓ ਆਪਾਂ ਇੱਧਰੋਂ ਇੱਧਰ ਜਾਣਾ ਹੋਵੇ, ਜਾਂ ਤਾਂ ਐਂ ਜਾਵਾਂਗੇ, ਅਗਰ ਆ ਤੋੜ ਦਿੱਤਾ ਜਾਵੇ ਥੋੜਾ ਜਿਹਾ ਤਾਂ ਸਿੱਧਾ ਜਾ ਸਕਦੇ ਹਾਂ ਨਾ, ਠੀਕ ਹੈ। ਹੁਣ ਪਨਾਮਾ ਦੇਸ਼ ਪੈਸੇ ਬਹੁਤ ਕਮਾਉਂਦਾ, ਕਿਵੇਂ ਦੇਸ਼ ਪੈਸੇ ਬਹੁਤ ਕਮਾਉਂਦਾ, ਟੋਲ ਟੈਕਸ ਲਾ ਰੱਖਿਆ ਇਹਨਾਂ ਨੇ ਵੀ ਜਿਹੜੀ ਵੀ ਕਿਸ਼ਤੀ ਨੇ ਇੱਧਰੋਂ ਜਾਣਾ ਹੈ ਇੰਨੇ ਪੈਸੇ ਦਾ ਟੋਲ ਟੈਕਸ ਕਟਾਓ, ਠੀਕ ਹੈ। ਤਾਂ ਇੱਥੇ ਪਨਾਮਾ ਕਨਾਲ ਬਣੀ ਹੋਈ ਹੈ, ਇਸੇ ਕਰਕੇ ਸਮਝਦਾ। ਤਾਂ ਇਸ ਥਮਸ ਦਾ ਫਾਇਦਾ ਇਹ ਹੁੰਦਾ ਵੀ ਇਸ ਥਮਸ ਦੇ ਜੋ ਨਹਿਰ ਬਣਾ ਦਿੱਤੀ ਜਾਵੇ ਤਾਂ ਦੋ ਵੱਡੇ ਸਾਗਰ ਕਨੈਕਟ ਹੋ ਸਕਦੇ ਆਪਸ ਚ, ਠੀਕ ਹੈ। ਇਹ ਸਿਰਫ ਤੁਹਾਨੂੰ ਸਮਝਾਉਣ ਦਾ ਇੱਕ ਪਰਪਸ ਸੀਗਾ। ਹੁਣ ਜਿਹੜਾ ਆਪਾਂ ਕੰਮ ਤੇ ਆਉਣਾ ਸੀ, ਜਿਹੜਾ ਕੰਮ ਤੇ ਆਉਣਾ ਸੀ ਉਹਦੇ ਲਈ ਤੁਹਾਨੂੰ ਆਹ ਸਮਝ ਹੋਣੀ ਜ਼ਰੂਰੀ ਸੀ। ਹੁਣ ਦੇਖੋ ਆਹ ਆਪਣਾ ਇੰਡੀਆ, ਆਹ ਸ਼੍ਰੀਲੰਕਾ, ਦੋਵਾਂ ਨੂੰ ਸੈਪਰੇਟ ਕੌਣ ਕਰਦਾ ਪਿਆ ਪੁੱਛ ਲੈਣ, ਇੰਡੀਆ ਤੇ ਸ਼੍ਰੀਲੰਕਾ ਨੂੰ ਕੀ ਸੈਪਰੇਟ ਕਰਦਾ, ਪਾਕ ਸਟ੍ਰੇਟ। ਤਾਂ ਲਿਖ ਲਓ ਭਾਰਤ ਤੇ ਸ਼੍ਰੀਲੰਕਾ ਨੂੰ ਸੈਪਰੇਟ ਕਰਨ ਵਾਲਾ ਕੌਣ ਹੈ, ਪਾਕ ਸਟ੍ਰੇਟ, ਪਾਕ ਸਟ੍ਰੇਟ, PALK ਪਾਕ, STRAIT। ਪਾਕ ਸਟ੍ਰੇਟ PALK PALK ਪਾਕ ਸਟ੍ਰੇਟ, ਐਲ ਸਾਇਲੈਂਟ ਹੁੰਦਾ, ਪਾਕ ਸਟ੍ਰੇਟ ਕਹਿੰਦੇ ਆ, ਠੀਕ ਹੈ। ਆ ਮਾਲਦੀਵ ਹੈ ਦੇਸ਼, ਆ ਸਾਰੇ ਅੰਦਰ ਆਪਣੇ ਆਈਲੈਂਡ ਹੈ ਤਿੰਨੋਂ, ਜਿਹੜਾ ਲਕਸ਼ਦੀਪ ਆਈਲੈਂਡ ਹੈ ਨਾ, ਇਹਦੇ ਚ ਤਿੰਨ ਲਕਸ਼ਦੀਪ ਆਈਲੈਂਡ ਦਾ ਮਤਲਬ ਇਹ ਨੀ ਇੱਕੋ ਹੀ ਆਈਲੈਂਡ ਹੈ, ਲਕਸ਼ਦੀਪ 35-36 ਆਈਲੈਂਡ ਤੋਂ ਮਿਲ ਕੇ ਬਣਦਾ। ਉਵੇਂ ਅੰਡਾਮਾਨ ਨਿਕੋਬਾਰ ਇੱਕ ਆਈਲੈਂਡ ਨਹੀਂ ਹੈਗਾ, ਅੰਡਾਮਾਨ ਨਿਕੋਬਾਰ 550 ਦੇ ਤਕਰੀਬਨ ਆਈਲੈਂਡ ਹੈ, ਇਕੱਠਾ ਹੋ ਕੇ ਉਹਨਾਂ ਨੂੰ ਅੰਡੇਮਾਨ ਨਿਕੋਬਾਰ ਕਿਹਾ ਜਾਂਦਾ, ਠੀਕ ਹੈ। ਤਾਂ ਇਹ 36 ਆਈਲੈਂਡ ਆਪਣੇ ਕੋਲ ਲਕਸ਼ਦੀਪ ਦੇ, ਜਿਹਦੇ ਵਿੱਚ ਤਿੰਨ ਆਈਲੈਂਡ ਵੱਡੇ ਆ, ਅਮਨਦੀਵੀ, ਲੱਖਦੀਵੀ ਤੇ ਮਿਨੀਕੋਏ, ਠੀਕ ਹੈ। ਇਹਨੂੰ ਕਿਹਾ ਜਾਂਦਾ ਅਮਨਦੀਵੀ, ਇਹਨੂੰ ਕਿਹਾ ਜਾਂਦਾ ਲੱਖਦੀਵੀ, ਇਹਨੂੰ ਕਿਹਾ ਜਾਂਦਾ ਮਿਨੀਕੋਏ। ਮਿਨੀਕੋਏ ਦੇ ਸਪੈਲਿੰਗ ਸਹੀ ਦੇਖ ਲਓ, ਤਿੰਨੋਂ ਮਿਲ ਕੇ ਬਣਦੇ ਆ ਲਕਸ਼ਦੀਪ ਆਈਲੈਂਡ। ਇਹ ਮੇਨ ਮੇਨ ਆਈਲੈਂਡ ਹੈ, ਠੀਕ ਹੈ। ਇਹਦੇ ਨਾਲ ਇੱਕ ਹੋਰ ਆਈਲੈਂਡ ਵੀ ਵੈਸੇ ਤਾਂ ਕਨਨੋਰ ਆਈਲੈਂਡ, ਕਨਨੋਰ ਵੀ ਪਾ ਲਓ, ਕਨਨੋਰ ਭਾਉਂ ਛੱਡ ਦਿਓ, ਇਹ ਰਹਿਣ ਦਿਓ, ਇਹ ਆਪਣੇ ਕੰਮ ਦਾ ਨਹੀਂ। ਠੀਕ ਹੈ, ਹੁਣ ਦੇਖੋ ਬੱਚੋ, ਲਕਸ਼ਦੀਪ ਪੂਰੇ ਭਾਰਤ ਦਾ ਹਿੱਸਾ, ਆ ਥੱਲੇ ਇੱਕ ਅਲੱਗ ਕੰਟਰੀ ਆ ਮਾਲਦੀਪ। ਜੇ ਪੁੱਛ ਲੈਣ ਇੰਡੀਆ ਤੇ ਮਾਲਦੀਪ ਨੂੰ ਕੌਣ ਸੈਪਰੇਟ ਕਰਦਾ, ਤਾਂ ਆਪਾਂ ਆਂਸਰ ਕੀ ਕਵਾਂਗੇ, ਕੌਣ ਸੈਪਰੇਟ ਕਰਦਾ, ਤਾਂ ਲਿਖੋ 8 ਡਿਗਰੀ ਚੈਨਲ, 8 ਡਿਗਰੀ ਚੈਨਲ। ਪੇਪਰ ਚ ਕੁਸ਼ਚਨ ਆਉਂਦਾ ਹੁੰਦਾ, ਬਹੁਤ ਇੰਪੋਰਟੈਂਟ ਹੈ, 8 ਡਿਗਰੀ ਚੈਨਲ ਸੈਪਰੇਟ ਕਰਦਾ ਭਾਰਤ ਤੇ ਮਾਲਦੀਵ ਨੂੰ, ਤੇ ਆਊਗਾ ਕਿਉਂਕਿ ਮਾਲਦੀਵ ਨਾਲ ਇਸ ਟਾਈਮ ਬਹੁਤ ਰੌਲਾ ਚੱਲੀ ਜਾਂਦਾ ਇੰਡੀਆ ਦਾ, ਠੀਕ ਹੈ। ਤਾਂ 8 ਡਿਗਰੀ ਚੈਨਲ ਮਾਲਦੀਵ ਤੇ ਇੰਡੀਆ ਨੂੰ ਸੈਪਰੇਟ ਕਰਦਾ। ਦੇਖੋ 8 ਡਿਗਰੀ ਦਾ ਮਤਲਬ ਪਤਾ ਕੀ ਬੱਚੋ, 8 ਡਿਗਰੀ ਵਾਲੀ ਲਾਈਨ, ਤੁਹਾਨੂੰ ਦੱਸਿਆ ਨਾ ਇੰਡੀਆ ਕਿੱਥੋਂ ਸ਼ੁਰੂ ਹੁੰਦਾ, 8 ਡਿਗਰੀ 4 ਮਿੰਟ ਵਾਲੀ ਲਾਈਨ ਤੋਂ, ਇਹਦੇ ਥੋੜੀ ਜਿਹੀ ਥੱਲੇ ਹੋਊਗੀ ਨਾ 8 ਡਿਗਰੀ ਵਾਲੀ ਲਾਈਨ, ਉਹ ਸੈਪਰੇਟ ਕਰਦੀ ਪਈ ਹੈ ਇੰਡੀਆ ਤੇ ਮਾਲਦੀਵ ਨੂੰ, ਠੀਕ ਹੈ। ਤਾਂ 8 ਡਿਗਰੀ ਚੈਨਲ ਸੈਪਰੇਟ ਕਰਦਾ ਇੰਡੀਆ ਤੇ ਮਾਲਦੀਵ, ਠੀਕ ਹੈ। ਹੁਣ ਜੇ ਕੁਸ਼ਚਨ ਪੁੱਛ ਲੈਣ 9 ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ, 9 ਡਿਗਰੀ ਚੈਨਲ, ਤਾਂ ਬੱਚੋ 9 ਡਿਗਰੀ ਚੈਨਲ ਸੈਪਰੇਟ ਕਰਦਾ ਆਹ ਦੋਨਾਂ ਨੂੰ, ਆਹ 9 ਡਿਗਰੀ ਚੈਨਲ ਹੈ ਲਕਸ਼ਦੀਪ ਤੇ ਮਿਨੀਕੋਏ ਨੂੰ, ਠੀਕ ਹੈ। ਤਾਂ ਲਕਸ਼ਦੀਪ ਤੇ ਮਿਨੀਕੋਏ ਨੂੰ ਸੈਪਰੇਟ ਕਰਦਾ 9 ਡਿਗਰੀ ਚੈਨਲ। ਲਕਸ਼ਦੀਪ, ਲੱਖਦੀਪ, ਹਾਂ ਲੱਖਦੀਪ ਐਂਡ ਮਿਨੀਕੋਏ, ਠੀਕ ਹੈ ਨਾ। ਮਿਨੀਕੋਏ, MINICOY,
ਤਾਂ 8 ਡਿਗਰੀ ਮਾਲਦੀਵ ਤੇ ਇੰਡੀਆ ਨੂੰ, ਠੀਕ ਹੈ, 9 ਡਿਗਰੀ ਲੱਖਦੀਪ ਤੇ ਮਿਨੀਕੋਇ ਨੂੰ, ਸਮਝ ਆਇਆ। ਚਲੋ ਇਧਰੋਂ ਆ ਇੰਪੋਰਟੈਂਟ ਆ, ਹੁਣ ਆ ਜਾਓ ਅੰਡਾਮਾਨ ਨਿਕੋਬਾਰ ਵਾਲੇ ਪਾਸੇ, ਆ ਮਿਟਾ ਦਈਏ। ਮੈਂ ਇਕੱਲੇ ਆਈਲੈਂਡ ਬਣਾ ਰਿਹਾ, ਇਹ ਨਾ ਦੇਖੋ ਆਹ ਤਾਂ ਸਾਰੇ ਇੰਡੀਆ ਦੇ ਆਈਲੈਂਡ ਸਾਰੇ, ਇੱਥੋਂ ਲੈ ਕੇ ਇੱਥੋਂ ਤੱਕ ਅੰਡਾਮਾਨ ਤੇ ਨਿਕੋਬਾਰ। ਇਸ ਤੋਂ ਥੱਲੇ ਆ ਨਾ ਇੱਕ ਸੁਮਾਤਰਾ ਆਈਲੈਂਡ ਹੈ, ਸੁਮਾਤਰਾ, ਸੁਮਾਤਰਾ ਆਈਲੈਂਡ ਹੈਗਾ ਇੰਡੋਨੇਸ਼ੀਆ ਦੇਸ਼, ਆਪਣਾ ਗਵਾਂਢੀ ਮੁਲਕ ਹੀ ਹੈ ਇੰਡੋਨੇਸ਼ੀਆ, ਤਾਂ ਸੁਮਾਤਰਾ ਇੰਡੋਨੇਸ਼ੀਆ ਦਾ ਆਈਲੈਂਡ ਹੈ, ਠੀਕ ਹੈ, ਇਹਨੂੰ ਕਹਿੰਦੇ ਇੰਡੋਨੇਸ਼ੀਆ, ਤਾਂ ਸੁਮਾਤਰਾ ਆਈਲੈਂਡ ਹੈ ਇੰਡੋਨੇਸ਼ੀਆ ਦਾ। ਦੇਖੋ ਬੱਚੋ ਹੁਣ ਮੈਂ ਇੱਕ ਛੋਟਾ ਮੈਪ ਬਣਾਉਣਾ, ਆਹ ਦੇਸ਼ ਹੈ ਮਿਆਨਮਾਰ, ਇੱਥੇ ਆਪਣੇ ਮਿਆਨਮਾਰ ਹੀ ਹੈ ਨਾ, ਮਿਆਨਮਾਰ ਦਾ ਨਾ ਇੱਥੇ ਆਈਲੈਂਡ ਹੈ ਇੱਕ ਛੋਟਾ ਜਿਹਾ, ਜਿਵੇਂ ਇੰਡੀਆ ਕੋਲ ਅੰਡੇਮਾਨ ਨਿਕੋਬਾਰ ਆਈਲੈਂਡ ਹੈ, ਐਵੇਂ ਹੀ ਮਿਆਨਮਾਰ ਕੋਲ ਇੱਕ ਆਈਲੈਂਡ ਹੈ ਕੋਕੋ ਆਈਲੈਂਡ, ਠੀਕ ਹੈ, ਇੱਥੇ ਜੇ ਕੋਕੋ ਆਈਲੈਂਡ, ਕੋਕੋ ਆਈਲੈਂਡ ਨੂੰ, ਮਤਲਬ ਇਹ ਮਿਆਨਮਾਰ ਹੋ ਗਿਆ ਨਾ ਆਪਣਾ, ਕੋਕੋ ਆਈਲੈਂਡ ਕਿਹਨਾਂ ਦਾ, ਮਿਆਨਮਾਰ ਵਾਲਿਆਂ ਦਾ, ਮਿਆਨਮਾਰ ਦਾ ਤੇ ਇਧਰੋਂ ਭਾਰਤ ਦਾ ਨੌਰਥ ਅੰਡਾਮਾਨ, ਇਹਨਾਂ ਦੋਵਾਂ ਨੂੰ ਸੈਪਰੇਟ ਕੌਣ ਕਰਦੀ ਆ, ਕੋਕੋ ਸਟ੍ਰੇਟ, ਠੀਕ ਹੈ, ਤਾਂ ਯਾਦ ਰੱਖਣਾ ਕਿ ਕੋਕੋ ਸਟ੍ਰੇਟ ਇੰਡੀਆ ਤੇ ਮਿਆਨਮਾਰ ਨੂੰ ਸੈਪਰੇਟ ਕਰਦੀ ਆ ਇੱਕ ਤਰ੍ਹਾਂ ਦਾ, ਭਾਰਤ ਤੇ ਮਿਆਨਮਾਰ ਨੂੰ, ਠੀਕ ਹੈ, ਕਿਉਂਕਿ ਉੱਪਰ ਵਾਲਾ ਆਈਲੈਂਡ ਮਿਆਨਮਾਰ ਦਾ, ਥੱਲੜਾ ਇੰਡੀਆ ਦਾ। ਜੇ ਐਗਜੈਕਟ ਪੁੱਛ ਲੈਣ ਕੋਕੋ ਸਟ੍ਰੇਟ ਕਿਹਨੂੰ ਸੈਪਰੇਟ ਕਰਦੀ ਹੈ, ਫਿਰ ਆਪਾਂ ਕਹਾਂਗੇ ਨੌਰਥ ਅੰਡਾਮਾਨ ਨੂੰ ਉੱਪਰੋਂ ਕੋਕੋ ਆਈਲੈਂਡ ਨਾਲ, ਦੋਵੇਂ ਜਿਵੇਂ ਮਰਜ਼ੀ ਕੁਐਸਚਨ ਆ ਸਕਦਾ, ਠੀਕ ਹੈ, ਠੀਕ ਹੈ। ਅੰਡਾਮਾਨ ਆਈਲੈਂਡ ਦੇ ਤਿੰਨ ਹਿੱਸੇ ਹੈ, ਉੱਤਰੀ ਅੰਡਾਮਾਨ, ਠੀਕ ਹੈ, ਜਿਹੜਾ ਮਿਡਲ ਅੰਡਾਮਾਨ ਤੇ ਸਾਊਥ ਦਕਸ਼ਿਨ ਅੰਡਾਮਾਨ, ਉਸ ਤੋਂ ਬਾਅਦ ਆਉਂਦਾ ਲਿਟਲ ਅੰਡਾਮਾਨ, ਲਿਟਲ ਅੰਡਾਮਾਨ ਤੇ ਸਾਊਥ ਅੰਡਾਮਾਨ ਇਹਨਾਂ ਦੋਵਾਂ ਨੂੰ ਕੌਣ ਸੈਪਰੇਟ ਕਰਦਾ, ਡੰਕਨ ਪੈਸੇਜ, ਠੀਕ ਹੈ, ਡੰਕਨ ਪੈਸੇਜ, ਇਹਨੂੰ ਕਹਿੰਦੇ ਡੰਕਨ ਪੈਸੇਜ, ਬਹੁਤ ਇੰਪੋਰਟੈਂਟ ਹੈ ਡੰਕਨ ਪੈਸੇਜ, ਸਾਊਥ ਅੰਡਾਮਾਨ ਤੇ ਲਿਟਲ ਅੰਡਾਮਾਨ ਨੂੰ ਸੈਪਰੇਟ ਕਰਦਾ, ਠੀਕ ਹੈ। ਹੁਣ ਦੇਖੋ ਸਾਰੇ ਅੰਡਾਮਾਨ ਆਈਲੈਂਡ ਹੈ, ਥੱਲੜੇ ਕਿਹੜੇ ਆ, ਨਿਕੋਬਾਰ, ਜੇ ਪੁੱਛ ਲੈਣ ਅੰਡਾਮਾਨ ਤੇ ਨਿਕੋਬਾਰ ਨੂੰ ਕੌਣ ਸੈਪਰੇਟ ਕਰਦਾ, ਤਾਂ 10 ਡਿਗਰੀ ਚੈਨਲ, ਤਾਂ ਅੰਡਾਮਾਨ ਤੇ ਨਿਕੋਬਾਰ ਨੂੰ ਕੌਣ ਸੈਪਰੇਟ ਕਰਦਾ, 10 ਡਿਗਰੀ ਚੈਨਲ ਆ ਰਿਹਾ।
ਜੇ ਬਿਲਕੁਲ ਹੀ ਐਗਜ਼ੈਕਟ ਪੁੱਛ ਰਹੇ ਨੇ ਫਿਰ ਆਪਾਂ ਕਵਾਂਗੇ ਜੀ ਲਿਟਲ ਅੰਡਾਮਾਨ ਨੂੰ ਤੇ ਨਿਕੋਬਾਰ ਨੂੰ, ਠੀਕ ਹੈ, ਜੇ ਐਗਜ਼ੈਕਟ ਪੁੱਛ ਲੈਣ। ਇੱਥੋਂ ਤੱਕ ਸਮਝ ਆਇਆ? ਉਸ ਤੋਂ ਬਾਅਦ ਇਹ ਪੁੱਛ ਲੈਣਗੇ ਇੰਡੀਆ ਤੇ ਇੰਡੋਨੇਸ਼ੀਆ ਨੂੰ ਕੌਣ ਸੈਪਰੇਟ ਕਰਦਾ, ਇੰਡੀਆ ਆਹ ਸਾਰਾ ਇੰਡੀਆ ਆ ਇੰਡੋਨੇਸ਼ੀਆ ਤਾਂ 6 ਡਿਗਰੀ ਚੈਨਲ ਸੈਪਰੇਟ ਕਰਦਾ ਇੰਡੀਆ ਤੇ ਇੰਡੋਨੇਸ਼ੀਆ। ਜੇ ਐਗਜ਼ੈਕਟ ਪੁੱਛ ਲੈਣ ਫਿਰ ਆਪਾਂ ਕਵਾਂਗੇ ਕਾਰ ਨਿਕੋਬਾਰ ਤੇ ਸੁਮਾਤਰਾ, ਠੀਕ ਹੈ। ਇਸ ਤਰੀਕੇ ਨਾਲ ਆਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਕੁਛ ਪਾਣੀ ਦੇ ਰਸਤੇ, ਠੀਕ ਹੈ। ਤਾਂ ਇਹਨਾਂ ਨੂੰ ਇੰਪੋਰਟੈਂਟ ਹੈ ਚੈਨਲਸ। ਦੇਖੋ ਚੈਨਲ ਹੋਵੇ, ਪੈਸੇਜ ਹੋਵੇ, ਸਟ੍ਰੇਟ ਹੋਵੇ, ਤਿੰਨਾਂ ਦਾ ਮਤਲਬ ਇੱਕੋ ਹੀ ਹੈ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। 8 ਡਿਗਰੀ ਚੈਨਲ ਕਿਹਨੂੰ ਕਿਹਨੂੰ ਸੈਪਰੇਟ ਕਰਦਾ ਸੀ? ਮਾਲਦੀਵ ਤੇ ਇੰਡੀਆ। 9 ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ? ਲਕਸ਼ਦੀਪ ਤੇ ਮਿਨੀਕੋਏ। 10 ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ? ਲਿਟਲ ਅੰਡੇਮਾਨ ਤੇ ਨਿਕੋਬਾਰ ਜਾਂ ਅੰਡਾਮਾਨ ਤੇ ਨਿਕੋਬਾਰ, ਠੀਕ ਹੈ। 6 ਡਿਗਰੀ ਚੈਨਲ ਕਿਹਨੂੰ ਸੈਪਰੇਟ ਕਰਦਾ? ਨਿਕੋਬਾਰ ਤੇ ਸੁਮਾਤਰਾ ਜਾਂ ਇੰਡੋਨੇਸ਼ੀਆ ਤੇ ਇੰਡੀਆ, ਠੀਕ ਹੈ। ਆ ਇੰਡੋਨੇਸ਼ੀਆ ਦਾ ਆਈਲੈਂਡ ਹੈ, ਆ ਇੰਡੀਆ ਦਾ ਆਈਲੈਂਡ ਹੈ, ਠੀਕ ਹੈ। ਡੰਕਨ ਪੈਸੇਜ ਕਿਹਨੂੰ ਸੈਪਰੇਟ ਕਰਦਾ? ਸਾਊਥ ਅੰਡਾਮਾਨ ਨੂੰ ਤੇ ਲਿਟਲ ਅੰਡਾਮਾਨ ਨੂੰ। ਜਿਹੜੀ ਅੰਡਾਮਾਨ ਦੀ ਰਾਜਧਾਨੀ ਕੀ ਹੈ? ਅੰਡਾਮਾਨ ਨਿਕੋਬਾਰ ਆਈਲੈਂਡ ਦੀ ਕੈਪੀਟਲ ਕੀ ਹੈ? ਪੋਰਟਬਲੇਅਰ। ਪੋਰਟਬਲੇਅਰ ਪਤਾ ਕਿੱਥੇ ਨਾ, ਸਾਰੇ ਆਈਲੈਂਡ ਚੋਂ ਕਿਹੜੇ ਆਈਲੈਂਡ ਤੇ ਆ? ਇੱਥੇ ਆ ਸਾਊਥ ਅੰਡਾਮਾਨ ਚ, ਠੀਕ ਹੈ। ਤਾਂ ਸਾਊਥ ਅੰਡਾਮਾਨ ਚ ਆ ਪੋਰਟਬਲੇਅਰ। ਇਹਦੇ ਨਾਲ ਆਪਣਾ ਇੰਡੀਆ ਦਾ ਮੈਪ ਖਤਮ ਹੁੰਦਾ। ਤਾਂ ਆਪਣਾ ਪੰਜਾਬ ਦਾ ਮੈਪ ਵੀ ਕੰਪਲੀਟ ਹੋ ਗਿਆ, ਇੰਡੀਆ ਦਾ ਮੈਪ ਵੀ ਕੰਪਲੀਟ ਹੋ ਗਿਆ। ਤਾਂ ਆਹ ਜੀਓਗ੍ਰਾਫੀ ਦੇ 2 ਮੈਪ ਹੁੰਦੇ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਪੜ੍ਹਨੇ ਹੁੰਦੇ ਆ, ਸਮਝ ਆਈ? ਇੰਡੀਆ ਦਾ ਮੈਪ ਵੀ ਪੂਰਾ ਕੰਪਲੀਟ ਕਰ ਲਿਆ ਆਪਾਂ, ਪੰਜਾਬ ਦਾ ਮੈਪ ਵੀ ਕੰਪਲੀਟ ਕਰ ਲਿਆ, ਠੀਕ ਹੈ। ਮਿਟਾ ਦਈਏ ਇਹਨੂੰ। ਚਲੋ ਨੈਕਸਟ ਚੈਪਟਰ ਆਪਣਾ ਫਿਜ਼ੀਓਗ੍ਰਾਫੀ ਆਫ ਪੰਜਾਬ। ਫਿਜ਼ੀਓਗ੍ਰਾਫੀ ਆਫ ਪੰਜਾਬ, ਠੀਕ ਹੈ। ਆਪਣਾ ਅਗਲਾ ਚੈਪਟਰ ਹੈ ਫਿਜ਼ੀਓਗ੍ਰਾਫੀ ਆਫ ਪੰਜਾਬ। ਅੱਛਾ, ਫਿਜ਼ੀ ਦਾ ਮਤਲਬ, ਫਿਜ਼ੀਓ ਦਾ ਮਤਲਬ ਕੀ ਹੁੰਦਾ? ਫਿਜ਼ੀਕਲ। ਫਿਜ਼ੀਓ ਮਤਲਬ ਫਿਜ਼ੀਕਲ, ਗ੍ਰਾਫੀ ਮਤਲਬ ਸਟੱਡੀ। ਜਿਵੇਂ ਜੀਓਗ੍ਰਾਫੀ ਦਾ ਮਤਲਬ ਦੱਸਿਆ ਹੀ ਨਾ, ਜੀਓ ਮਤਲਬ ਅਰਥ, ਗ੍ਰਾਫੀ ਦਾ ਮਤਲਬ ਸਟੱਡੀ। ਤਾਂ ਪੰਜਾਬ ਦੇ ਜਿਹੜੇ ਫਿਜ਼ੀਕਲ ਫੀਚਰ ਹੈ ਉਹਨਾਂ ਦੀ ਸਟੱਡੀ ਨੂੰ ਫਿਜ਼ੀਓਗ੍ਰਾਫੀ ਕਿਹਾ ਜਾਂਦਾ। ਫਿਜ਼ੀਕਲ ਫੀਚਰ ਦਾ ਮਤਲਬ, ਫਿਜ਼ੀਕਲ ਮਤਲਬ ਕੀ ਹੁੰਦਾ? ਦੋ ਤਰ੍ਹਾਂ ਦੇ ਮੈਪ ਹੁੰਦੇ ਆ, ਦੋ ਤਰ੍ਹਾਂ ਦੇ ਮੈਪ ਹੁੰਦੇ ਆ, ਤੁਸੀਂ ਸੁਣਿਆ ਹੋਊਗਾ। ਇੱਕ ਪੋਲੀਟੀਕਲ ਮੈਪ ਹੁੰਦਾ, ਰਾਜਨੀਤਿਕ ਮੈਪ, ਇੱਕ ਫਿਜ਼ੀਕਲ ਮੈਪ ਹੁੰਦਾ। ਕੀ ਫਰਕ ਹੁੰਦਾ? ਇੱਕ ਹੁੰਦਾ ਪੋਲੀਟੀਕਲ ਮੈਪ ਆਫ ਇੰਡੀਆ, ਇੱਕ ਹੁੰਦਾ ਫਿਜ਼ੀਕਲ ਮੈਪ ਆਫ ਇੰਡੀਆ। ਦੋਵਾਂ 'ਚ ਫਰਕ ਕੀ ਹੁੰਦਾ? ਪੋਲੀਟੀਕਲ ਮੈਪ ਜਿਹੜਾ ਰਾਜਨੀਤਿਕ ਤੌਰ ਤੇ ਵੰਡਿਆ ਹੋਇਆ, ਠੀਕ ਹੈ। ਜਿਹੜੀ ਲਾਈਨਾਂ ਉਹਦੇ ਵਿੱਚ ਨਜ਼ਰ ਆਉਂਦੀਆਂ ਨਾ, ਆਹ ਸਟੇਟ ਪੰਜਾਬ ਹੈ, ਜੇ ਤੁਹਾਨੂੰ ਪੰਜਾਬ ਨਜ਼ਰ ਆ ਰਿਹਾ ਹੋਣਾ ਇਹੋ ਜਿਹਾ, ਕੀ ਪਤਾ ਕੱਲ ਨੂੰ ਪੰਜਾਬ ਇਸ ਤੋਂ ਵੀ ਵੱਡਾ ਕਰ ਦੇਣ। ਤਾਂ ਜਿਹੜਾ ਕਾਨੂੰਨ ਦੇ ਤਰੀਕੇ ਨਾਲ ਚੇਂਜ ਹੋ ਸਕੇ ਹੁੰਦਾ ਪੋਲੀਟੀਕਲ ਮੈਪ, ਰਾਜਨੀਤਿਕ ਤਰੀਕੇ ਨਾਲ ਚੇਂਜ ਹੋ ਸਕੇ ਉਹ ਪੋਲੀਟੀਕਲ ਮੈਪ ਹੈ। ਅੱਜ ਤੁਹਾਨੂੰ ਮੱਧਿਆ ਪ੍ਰਦੇਸ਼ ਇੱਡਾ ਦਿਖਦਾ ਪਿਆ, ਕੀ ਪਤਾ ਉਹਦੇ 4 ਟੁਕੜੇ ਕਰ ਦੇਣ ਕੱਲ ਨੂੰ, ਤਾਂ ਤੁਹਾਨੂੰ ਮੱਧਿਆ ਪ੍ਰਦੇਸ਼ ਦੀ ਜਗ੍ਹਾ 3 ਸਟੇਟਾਂ ਹੋਰ ਨਜ਼ਰ ਆਉਣ, ਉਹ ਪੋਲੀਟੀਕਲ ਮੈਪ ਹੁੰਦਾ। ਫਿਜ਼ੀਕਲ ਮੈਪ ਮਤਲਬ ਕੁਦਰਤੀ ਮੈਪ। ਕੁਦਰਤੀ ਮੈਪ ਮਤਲਬ ਇਹ ਹੈ ਕਿ ਅਗਰ ਤੁਸੀਂ ਭਾਰਤ ਦੇ ਉੱਪਰੋਂ ਜਹਾਜ਼ ਤੇ ਜਾ ਰਹੇ ਹੋ ਤੁਹਾਨੂੰ ਥੱਲੇ ਕੀ ਕੁਛ ਨਜ਼ਰ ਆਊਗਾ, ਕੀ ਕੁਛ ਨਜ਼ਰ ਆਊਗਾ? ਮਾਊਂਟੇਨਸ, ਹੋਰ ਆਈਲੈਂਡ, ਹਨਾ, ਓਸ਼ਨ, ਸਮੁੰਦਰ, ਪਲੇਨਸ, ਮੈਦਾਨ, ਪਹਾੜ, ਇਹ ਸਾਰਾ ਕੁਛ ਨਜ਼ਰ ਆਊਗਾ ਨਾ ਤੁਹਾਨੂੰ ਦੁੱਬੇ। ਤਾਂ ਇਹ ਹੁੰਦਾ ਫਿਜ਼ੀਕਲ ਮੈਪ, ਜਿਹੜਾ ਕੁਦਰਤੀ ਮੈਪ ਹੈ ਜਿਹਨੂੰ ਵੰਡਿਆ ਨਹੀਂ ਜਾ ਸਕਦਾ, ਕੁਦਰਤ ਨੇ ਵੰਡਿਆ ਹੋਇਆ। ਅੱਗੇ ਪਹਿਲਾਂ ਬਾਰਡਰ ਕੀ ਹੁੰਦੇ ਸੀ? ਕੁਦਰਤੀ ਬਾਰਡਰ ਹੁੰਦੇ ਸੀ, ਨਦੀ ਨਾਲੇ ਬਾਰਡਰ ਦਾ ਕੰਮ ਕਰਦੇ ਹੁੰਦੇ ਸੀ। ਫਿਰ ਕੀ ਹੋਣ ਲੱਗ ਗਿਆ? ਰਾਜਨੀਤੀ ਆਈਆਂ, ਏਰੀਏ ਕਬਜ਼ੇ ਹੋਣ ਲੱਗ ਗਏ, ਉਹ ਤੋਂ ਪੋਲੀਟੀਕਲ ਮੈਪ ਬਣ ਗਏ, ਠੀਕ ਹੈ। ਫਿਜ਼ੀਓਗ੍ਰਾਫੀ ਆਫ ਪੰਜਾਬ ਦਾ ਮਤਲਬ ਇਹ ਹੈ ਬੱਚੋ, ਅਗਰ ਮੈਂ ਤੁਹਾਨੂੰ ਕਵਾਂ ਕਿ ਤੁਸੀਂ ਪੰਜਾਬ ਦੇ ਉੱਪਰੋਂ ਜਹਾਜ਼ ਤੇ ਜਾ ਰਿਹਾ ਐਵੇਂ, ਤੁਹਾਨੂੰ ਕੀ ਕੁਛ ਨਜ਼ਰ ਆਊਗਾ? ਸਭ ਤੋਂ ਪਹਿਲਾਂ ਕੀ ਨਜ਼ਰ ਆਊਗਾ? ਇਧਰਲੇ ਪਾਸੇ ਟਿੱਬੇ ਨਜ਼ਰ ਆਣਗੇ। ਇਹ ਟਿੱਬਿਆਂ ਵਾਲਾ ਏਰੀਆ ਨਾ ਸਾਰਾ, ਸਾਊਥ ਵਾਲਾ ਪਾਸਾ, ਰਾਜਸਥਾਨ ਨਾਲ ਜਿਹੜਾ ਬਾਰਡਰ ਲੱਗਦਾ, ਟਿੱਬੇ ਨਜ਼ਰ ਆਣਗੇ। ਅੱਛਾ, ਉਸ ਤੋਂ ਬਾਅਦ ਕੀ ਨਜ਼ਰ ਆਣਗੇ? ਮੈਦਾਨ ਨਜ਼ਰ ਆਣਗੇ, ਪਲੇਨਸ ਨਜ਼ਰ ਆਣਗੇ, ਮੈਦਾਨ। ਇੱਥੇ ਕੰਡੀ ਏਰੀਆ ਨਜ਼ਰ ਆਊਗਾ, ਕੰਡੀ ਮਤਲਬ ਥਰੀਲਾ ਏਰੀਆ,
ਜਦੋਂ ਪਹਾੜ ਸ਼ੁਰੂ ਹੁੰਦੇ ਆ ਉਸ ਤੋਂ ਪਹਿਲਾਂ ਪੱਥਰ ਆਉਂਦੇ ਆ ਵੱਡੇ ਵੱਡੇ, ਫਿਰ ਤੁਹਾਨੂੰ ਇੱਥੇ ਪਹਾੜ ਨਜ਼ਰ ਆਉਣਗੇ ਸ਼ਿਵਾਲਿਕ ਦੇ, ਸ਼ਿਵਾਲਿਕ ਦੀ ਪਹਾੜੀਆਂ, ਠੀਕ ਹੈ। ਇਹ ਹੈ ਫਿਜ਼ੀਓਗ੍ਰਾਫੀ ਆਫ ਪੰਜਾਬ। ਹੁਣ ਇਹਨੂੰ ਯਾਦ ਨਹੀਂ ਰੱਖਣਾ, ਆਪਾਂ ਇਹ ਦੇਖਣਾ ਵੀ ਸਾਰਾ ਕੁਝ ਬਣਿਆ ਕਿਵੇਂ, ਇਹ ਚੀਜ਼ਾਂ ਬਣੀਆਂ ਕਿਵੇਂ, ਠੀਕ ਹੈ। ਤੁਹਾਨੂੰ ਪਤਾ ਮਾਊਂਟੇਨ ਕਿਵੇਂ ਬਣਦੇ, ਪਹਾੜ ਕਿਵੇਂ ਬਣਦੇ ਆ? ਦੋ ਤਰ੍ਹਾਂ ਦੇ ਪਹਾੜ ਹੁੰਦੇ, ਇੱਕ ਹੁੰਦੇ ਫੋਲਡ ਮਾਊਂਟੇਨਸ, ਇੱਕ ਹੁੰਦੇ ਬਲੌਕ ਮਾਊਂਟੇਨ। ਸਮਝਣਾ ਹੀ ਹੈ, ਲਿਖਣਾ ਕੁਛ ਨਹੀਂ ਹੈਗਾ, ਸਮਝੋ ਕਿਵੇਂ ਬਣਦੇ ਆ। ਤੁਹਾਨੂੰ ਵੈਸੇ ਟੈਕਟੋਨਿਕ ਪਲੇਟ ਬਾਰੇ ਪਤਾ, ਜਿਹੜੀ ਥੱਲੇ ਪਲੇਟਾਂ ਹੁੰਦੀਆਂ ਧਰਤੀ ਦੇ ਥੱਲੇ, ਜਿਹੜੀ ਖਿਸਕਦੀਆਂ ਰਹਿੰਦੀਆਂ ਜਿਹਦਾ ਭੂਚਾਲ ਆਉਂਦਾ, ਇੱਥੇ ਅਫਰੀਕਾ ਹੈ, ਠੀਕ ਹੈ, ਇੱਥੇ ਇਹਦਾ ਮਾਦਾਗਾਸਕਰ ਹੈ। ਪਹਿਲਾਂ ਭਾਰਤ ਦਾ ਜਿਹੜਾ ਥੱਲੜਾ ਹਿੱਸਾ ਨਾ ਇੱਥੇ ਹੁੰਦਾ ਸੀਗਾ, ਜਿਹੜਾ ਭਾਰਤ ਦਾ ਤੁਸੀਂ ਥੱਲੜਾ ਹਿੱਸਾ ਦੇਖ ਰਹੇ ਹੋ ਨਾ, ਉਹ ਕਿਸੇ ਟਾਈਮ ਇੱਥੇ ਹੁੰਦਾ ਸੀ, ਉੱਪਰਲਾ ਹਿੱਸਾ ਇੱਥੇ ਹੁੰਦਾ ਸੀਗਾ। ਦੋਵਾਂ ਦੇ ਵਿੱਚ ਬਹੁਤ ਵੱਡਾ ਸਾਗਰ ਹੁੰਦਾ ਸੀਗਾ, ਅੱਜ ਦੀ ਗੱਲ ਨਹੀਂ, ਪਤਾ ਨਹੀਂ ਕਿੰਨੇ ਮਿਲੀਨੀਅਰ ਕਰੋੜਾਂ ਸਾਲ ਪਹਿਲਾਂ ਦੀ ਗੱਲ ਹੈ। ਅੱਜ ਵੀ ਧਰਤੀ ਦੀ ਪਲੇਟਾਂ ਖਿਸਕ ਰਹੀਆਂ, ਚਟਾਨਾਂ ਐ ਹਿਲਦੀ, ਅੱਜ ਵੀ ਖਿਸਕਦੀਆਂ, ਅੱਜ ਵੀ ਭੂਚਾਲ ਆਉਂਦੀ ਹੈ ਨਾ। ਭੂਚਾਲ ਕਦੋਂ ਆਉਂਦੇ ਆ? ਜਦੋਂ ਪਲੇਟਾਂ ਖਿਸਕਦੀਆਂ। ਐਕਚੁਅਲੀ ਪਲੇਟਾਂ ਨਾ ਥੱਲੇ ਤੈਰ ਹੀ ਆਉਂਦੀਆਂ, ਥੱਲੇ ਨਾ ਆਪਣੀ ਧਰਤੀ ਦੇ ਥੱਲੇ ਕੀ ਹੁੰਦਾ, ਲਾਵਾ ਹੁੰਦਾ, ਠੀਕ ਹੈ, ਜਿਹਦੇ ਉੱਪਰ ਪਲੇਟਾਂ ਤੈਰਦੀਆਂ। ਇਹ ਜਦੋਂ ਦੋ ਪਲੇਟਾਂ ਟਕਰਾਉਂਦੀਆਂ ਨਾ, ਉਦੋਂ ਭੂਚਾਲ ਆ ਜਾਂਦਾ ਹੁੰਦਾ, ਠੀਕ ਹੈ। ਧਰਤੀ ਬਹੁਤ ਸਾਰੀ ਪਲੇਟਾਂ 'ਚ, ਪਰਤਾਂ 'ਚ ਵੰਡੀ ਹੋਈ ਹੈ, ਠੀਕ ਹੈ। ਉਹ ਜੋ ਦੋ ਪਲੇਟਾਂ ਆਪਸ ਦੇ ਵਿੱਚ ਕੋਲਾਈਡ ਕਰਦੀਆਂ, ਟਕਰਾਉਂਦੀਆਂ, ਤਾਂ ਭੂਚਾਲ ਆਉਂਦਾ, ਠੀਕ ਹੈ, ਜਿਹਦੇ ਨਾਲ ਤੁਹਾਡੀ ਧਰਤੀ ਦੇ ਬਹੁਤ ਸਾਰੇ ਫੀਚਰ ਬਣਦੇ ਆ। ਹੁਣ ਦੇਖੋ ਬੱਚੋ, ਆਹ ਜਿਹੜੀ ਪਲੇਟ ਆ ਨਾ, ਇਹਨੇ ਇੱਧਰ ਜਾਣਾ ਸ਼ੁਰੂ ਕੀਤਾ, ਠੀਕ ਹੈ, ਇੱਧਰ ਇੱਧਰ, ਆਹ ਪਲੇਟ ਥੋੜੀ ਇੱਧਰ ਇੱਧਰ ਆਈ ਜਾਂਦੀ ਹੈ। ਹੁਣ ਹੋਊਗਾ ਕਿ ਨਦੀ ਜਿਹੜੀ ਵਿਚਾਲੇ ਸਾਗਰ ਹੈ, ਸਾਗਰ ਦੇ ਥੱਲੇ ਬਹੁਤ ਸਾਰੇ ਰੇਤ ਹੋਊਗੀ, ਪੱਥਰ ਹੋਣਗੇ, ਠੀਕ ਹੈ। ਤਾਂ ਹੋਈ ਕੀ ਜਾਂਦਾ ਬੱਚੋ, ਉਹ ਜਦੋਂ ਨੇੜੇ ਨੇੜੇ ਆਈ ਜਾਂਦੀ ਹੈ, ਉਹ ਸਾਰੀ ਇਕੱਠੀ ਹੋਈ ਜਾਂਦਾ ਨਾ, ਜਿਹੜਾ ਵੀ ਸਮੁੰਦਰ ਦਾ ਜਿਹੜਾ ਵੀ ਸਮਾਨ ਆ, ਸਾਰਾ ਇਕੱਠਾ ਹੋਈ ਜਾਂਦਾ, ਪੱਥਰ ਇਕੱਠੇ ਹੋ ਰਹੇ ਆ, ਜੀਵ ਜੰਤੂਆਂ ਦੀ ਜਿਹੜੀ ਬਾਡੀਜ਼, ਡੈਡ ਬਾਡੀਜ਼, ਉਹ ਇਕੱਠੀਆਂ ਹੋ ਰਹੀਆਂ ਹੋਣਗੀਆਂ, ਜੋ ਵੀ ਸਾਗਰ ਦੇ ਵਿੱਚ ਸਾਰਾ ਕੁਝ ਇਕੱਠਾ ਹੋ ਰਿਹਾ। ਹੁਣ ਤੁਸੀਂ ਸਮਝੋ, ਇੱਥੇ ਬਹੁਤ ਸਾਰੀ ਰੇਤ ਪਈ ਹੈ, ਮੈਂ ਕੀ ਕਰਨਾ ਸ਼ੁਰੂ ਕੀਤਾ, ਇੱਧਰੋਂ ਵੀ ਫੱਟਾ ਲੈ ਲਿਆ, ਕਿੱਧਰੋਂ ਫੱਟਾ ਲੈ ਲਿਆ, ਦੋਨੋਂ ਨੂੰ ਮੈਂ ਇਕੱਠਾ ਕਰਨਾ ਸ਼ੁਰੂ ਕਰਤਾ, ਨੇੜੇ ਨੇੜੇ ਲਿਆਉਣਾ ਸ਼ੁਰੂ ਕਰਤਾ, ਤੁਹਾਨੂੰ ਕੀ ਨਜ਼ਰ ਆਊਗਾ? ਇੱਕ ਟਾਈਮ ਆਊਗਾ ਸਾਰੀ ਚੀਜ਼ ਇਕੱਠੀ ਹੋ ਕੇ ਉੱਪਰ ਉੱਚੀ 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 ਉੱਡ ਜੂਗੀ ਨਾ, ਐਂ ਆਪਣੇ ਹਿਮਾਲਿਆ ਬਣੇ। ਹੋਇਆ ਕਿ ਆਹ ਜਦੋਂ ਦੋ ਏਰੀਆ ਇੱਕ ਦੂਜੇ ਦੇ ਪਹਿਲੇ ਇਕੱਠੇ ਹੋਏ ਨਾ, ਤਾਂ ਜਿਹੜਾ ਵੀ ਵਿੱਚ ਸਮਾਨ ਸੀ ਉਹ ਸਾਰਾ ਇਕੱਠਾ ਰੈਪ ਹੋਣ ਲੱਗ ਗਿਆ, ਫੋਲਡ ਹੋਣ ਲੱਗ ਗਿਆ, ਜਦੋਂ ਇਕੱਠਾ ਇਕੱਠਾ ਹੋਏਗਾ ਉੱਚਾ ਹੋ ਗਿਆ, ਠੀਕ ਹੈ, ਉੱਚਾ ਹੋ ਗਿਆ, ਜਿਹਦੇ ਕਰਕੇ ਕੀ ਹੋਇਆ, ਤੁਹਾਡੇ ਮਾਊਂਟੇਨਸ ਬਣ ਗਏ, ਹਿਮਾਲਿਆ, ਜਿਹੜੀ ਹਿਮਾਲਿਆ ਦੀ ਚੋਟੀਆਂ ਬਣ ਗਈਆਂ। ਹੁਣ ਦੇਖੋ ਇਹ ਬਣੀਆਂ ਕਿਉਂ, ਪ੍ਰੈਸ਼ਰ ਪੈ ਰਿਹਾ, ਤੁਸੀਂ ਮਿੱਟੀ ਨੂੰ, ਮੈਂ ਸਮਝੋ ਆਹ ਕੰਧ, ਇੱਥੇ ਨਾ ਬਹੁਤ ਸਾਰੀ ਮਿੱਟੀ ਪਈ ਹੈ, ਮੈਂ ਕੀ ਕਰੀ ਨਾ, ਇੱਧਰ ਇੱਕ ਫੱਟਾ ਲੈ ਲਿਆ, ਉੱਧਰ ਨੂੰ ਪੁਸ਼ ਕਰਨੀ ਸਟਾਰਟ ਕਰਤੀ, ਤਾਂ ਹੋਊਗਾ ਕਿ ਸਭ ਤੋਂ ਜ਼ਿਆਦਾ ਪ੍ਰੈਸ਼ਰ ਪਊਗਾ, ਤੇ ਸਭ ਤੋਂ ਜ਼ਿਆਦਾ ਉੱਚੀ ਲਹਿਰ ਉੱਚੀ ਬਣ ਜੂਗੀ ਨਾ, ਚੋਟੀ ਜੀ ਪਹਾੜ ਬਣ ਜੂਗਾ ਉੱਧਰ ਜਾ ਕੇ, ਤਾਂ ਉਹ ਸਭ ਤੋਂ ਉੱਚੀ ਚੋਟੀ ਬਣ ਜੂ। ਮੈਂ ਹੋਰ ਪ੍ਰੈਸ਼ਰ ਲਗਾਈ ਜਾਂਦਾ, ਪਹਾੜ ਤਾਂ ਬਣਦਾ ਪਰ ਹੁਣ ਉਹਨਾਂ ਉੱਚਾ ਨਹੀਂ ਬਣੂਗਾ ਜਿੰਨਾ ਪਹਿਲਾਂ ਸੀ, ਥੋੜੀ ਹਾਈਟ ਘਟੀ ਜਾਊਗੀ, ਹੋਰ ਜ਼ਿਆਦਾ ਇੱਕ ਟਾਈਮ ਆਊਗਾ ਤੁਹਾਨੂੰ ਕਿਹੋ ਜਿਹਾ ਨਜ਼ਰ ਆਊਗਾ ਪਹਾੜ, ਇਸ ਤਰੀਕੇ ਨਾਲ ਢਲਾਨ ਜੀ ਬਣਦੀ ਨਜ਼ਰ ਆਊਗੀ, ਸਾਰੀ ਮਿੱਟੀਆਂ ਲੱਗ ਜੂਗੀ ਨਾ, ਸਭ ਤੋਂ ਉੱਚੀ ਫਿਰ ਥੱਲੇ ਫਿਰ ਥੱਲੇ ਫਿਰ ਥੱਲੇ, ਇਸ ਤਰੀਕੇ ਨਾਲ ਉਹ ਚੀਜ਼ ਇਕੱਠੀ ਹੋ ਜੂਗੀ। ਇਹੋ ਜਿਹੜੇ ਪਹਾੜ ਬਣਦੇ ਆ ਨਾ, ਇਹਨਾਂ ਨੂੰ ਕਿਹਾ ਜਾਂਦਾ ਫੋਲਡ ਮਾਊਂਟੇਨਸ। ਤੇ ਸਭ ਤੋਂ ਵਧੀਆ ਐਗਜ਼ਾਮਪਲ ਆ ਫੋਲਡ ਮਾਊਂਟੇਨ ਦੀ, ਹਿਮਾਲਿਆ, ਜਿਹੜੇ ਐਵੇਂ ਬਣੇ ਆ, ਠੀਕ ਹੈ, ਟੋਨਿਕ ਪਲੇਟਸ ਦੀ ਮੂਵਮੈਂਟ ਨਾਲ। ਦੇਖੋ ਇਹ ਹੁੰਦੇ ਫੋਲਡ ਮਾਊਂਟੇਨ, ਦੂਜੇ ਇੱਕ ਹੋਰ ਮਾਊਂਟੇਨ ਹੁੰਦੇ ਆ ਜਿਹਨਾਂ ਨੂੰ ਕਿਹਾ ਜਾਂਦਾ ਬਲੌਕ ਮਾਊਂਟੇਨ। ਹੁਣ ਦੇਖੋ ਜਦੋਂ ਭੂਚਾਲ ਆਉਂਦਾ ਨਾ, ਦੋ ਤਰ੍ਹਾਂ ਦੀ ਮੂਵਮੈਂਟ ਹੁੰਦੀ ਹੈ ਧਰਤੀ ਦੀ ਪਲੇਟਾਂ ਦੀ, ਜਾਂ ਤਾਂ ਪਲੇਟਾਂ ਐ ਮੂਵ ਕਰਦੀਆਂ ਜਾਂ ਐ ਵੀ ਕਰਦੀਆਂ। ਸਪੋਜ਼ ਕਰੋ ਪਲੇਟ ਐ ਸੀਗੀ, ਇੱਕ ਧਰਤੀ ਦਾ ਹਿੱਸਾ ਥੱਲੇ ਖਿਸਕ ਗਿਆ, ਠੀਕ ਹੈ, ਆਹ ਪਲੇਟ ਕੀ ਹੋ ਗਿਆ, ਥੱਲੇ ਖਿਸਕ ਗਈ। ਹੁਣ ਤੁਹਾਡੇ ਹਿਸਾਬ ਨਾਲ ਜਿਹੜਾ ਬੰਦਾ ਇੱਥੇ ਖੜਾ ਹੋਊਗਾ ਉਹਦੇ ਲਈ ਮਾਊਂਟੇਨ ਨਹੀਂ ਬਣ ਗਿਆ, ਪਹਾੜ ਨਹੀਂ ਬਣ ਗਿਆ, ਇੱਕ ਚੀਜ਼ ਉੱਚੀ ਹੋ ਗਈ, ਇੱਕ ਚੀਜ਼ ਨੀਵੀਂ। ਸਪੋਜ਼ ਕਰੋ ਟਾਇਲ ਹੈ, ਕੱਲ੍ਹ ਥੱਲੇ ਖਿਸਕ ਜੇ, ਤਾਂ ਜਿਹੜਾ ਬੰਦਾ ਇਹ ਟਾਇਲ ਨੂੰ ਸਮਝੋ ਬਹੁਤ ਜ਼ਿਆਦਾ ਵੱਡੀ ਟਾਇਲ ਹੈ, ਭਾਰਤ ਦੀ ਜਿੱਡੀ ਵੱਡੀ ਟਾਇਲ ਹੈ, ਇਹ ਥੱਲੇ ਖਿਸਕ ਜੇ, ਤਾਂ ਜਿਹੜੇ ਟਾਇਲ ਤੇ ਲੋਕ ਰਹਿ ਰਹੇ ਸੀ ਉਹਨਾਂ ਲਈ ਆਸੇ ਪਾਸੇ ਕੀ ਨਜ਼ਰ ਆਊਗਾ, ਪਹਾੜ ਬਣ ਜਾਣਗੇ। ਇਹੋ ਜਿਹੇ ਮਾਊਂਟੇਨਸ ਨੂੰ ਕਿਹਾ ਜਾਂਦਾ ਬਲੌਕ ਮਾਊਂਟੇਨ। ਤਾਂ ਜਦੋਂ ਧਰਤੀ ਇਸ ਤਰੀਕੇ ਨਾਲ ਮੂਵ ਕਰਦੀਆਂ ਪਲੇਟਾਂ ਤਾਂ ਫੋਲਡ ਮਾਊਂਟੇਨ ਬਣਦੇ ਆ, ਜਦੋਂ ਇਸ ਤਰੀਕੇ ਨਾਲ ਮੂਵਮੈਂਟ ਹੁੰਦੀ ਹੈ ਤਾਂ ਬਲੌਕ ਮਾਊਂਟੇਨ ਬਣ। ਆਪਣੇ ਜਿਹੜੇ ਹਿਮਾਲਿਆ ਬਣੇ ਨਾ, ਹਿਮਾਲਿਆ ਦੀ ਚੋਟੀਆਂ, ਉਹ ਫੋਲਡ ਮਾਊਂਟੇਨਸ ਹੈ। ਦੇਖੋ ਜਦੋਂ ਆ ਉੱਪਰਲਾ ਹਿੱਸਾ ਆਪਣਾ ਆ ਥੱਲੜੇ ਹਿੱਸੇ ਨਾਲ ਜਾ ਕੇ ਮਿਲਿਆ, ਠੀਕ ਹੈ, ਇੱਧਰ ਸਾਰਾ ਪ੍ਰੈਸ਼ਰ ਆਇਆ ਤਾਂ ਇਸ ਕਰਕੇ ਆਪਣਾ ਇੱਥੇ ਸਾਰੇ ਮਾਊਂਟੇਨ ਬਣ ਗਿਆ। ਹੁਣ ਕੀ ਹੈ, ਮੈਂ ਤੁਹਾਨੂੰ ਜਿਵੇਂ ਦੱਸਿਆ ਹੀ ਵੀ ਪਹਿਲਾਂ ਜ਼ਿਆਦਾ ਪ੍ਰੈਸ਼ਰ ਪਿਆ ਤਾਂ ਉੱਚਾ ਹੋ ਗਿਆ, ਫਿਰ ਘੱਟ ਪ੍ਰੈਸ਼ਰ ਹੈ ਫਿਰ ਘੱਟ ਪ੍ਰੈਸ਼ਰ ਹੈ, ਤਾਂ ਇਹ ਹਿਮਾਲਿਆ ਦੀ ਨਾ ਤਿੰਨ ਲੇਅਰਾਂ ਬਣੀਆਂ, ਜਿਹੜੀ ਸਭ ਤੋਂ ਉੱਚੀ ਉਹਨੂੰ ਕਿਹਾ ਜਾਂਦਾ ਹਿਮਾਦਰੀ,
ਹਿਮਾਦਰੀ ਜਿਹੜੀ ਵਿਚਾਲੜੀ ਆ ਉਹਨੂੰ ਕਿਹਾ ਜਾਂਦਾ ਲੈਸਰ ਹਿਮਾਲਿਆ ਜਾਂ ਹਿਮਾਚਲ ਲੈਸਰ ਹਿਮਾਲਿਆ ਜਾਂ ਹਿਮਾਚਲ ਕਹਿ ਦਿੰਦੇ ਆ ਜਿਹੜੀ ਸਭ ਤੋਂ ਛੋਟੀ ਹੈ ਜਿਹੜਾ ਹੁਣ ਸਭ ਤੋਂ ਐਂਡ ਤੇ ਬੱਚਾ ਕੁਚਾ ਰਹਿ ਜਾਊਗਾ ਛੋਟੇ ਛੋਟੇ ਜਗ੍ਹਾ ਉਹਨੂੰ ਕਿਹਾ ਜਾਂਦਾ ਸ਼ਿਵਾਲਿਕ ਤਾਂ ਸ਼ਿਵਾਲਿਕ ਜਿਹੜੀ ਹੈ ਨਾ ਇਹ ਹਿਮਾਲਿਆ ਦਾ ਤੀਜਾ ਡਿਵੀਜ਼ਨ ਹੈ ਸਭ ਤੋਂ ਛੋਟਾ ਹਾਈਟ ਸਭ ਤੋਂ ਘੱਟ ਹੈ ਸਮਝ ਆਈ ਮਤਲਬ ਮੈਂ ਇੱਥੋਂ ਇੱਕ ਇਕੱਠਾ ਕਰਨਾ ਸ਼ੁਰੂ ਕੀਤਾ ਉਹ ਸਭ ਤੋਂ ਉੱਚੀ ਬਣ ਜੂ ਉਧਰੋਂ ਫਿਰ ਥੋੜਾ ਨੀਵਾਂ ਫਿਰ ਉਸ ਤੋਂ ਨੀਵਾਂ ਪਰ ਇਹ ਸਭ ਤੋਂ ਛੋਟੀ ਹੈ ਉਹਨੂੰ ਕਿਹਾ ਜਾਂਦਾ ਸ਼ਿਵਾਲਿਕ ਹੁਣ ਆ ਜਿਹੜਾ ਸ਼ਿਵਾਲਿਕ ਹੈ ਨਾ ਇਹ ਆਪਣੇ ਪੰਜਾਬ ਦੇ ਬਿਲਕੁਲ ਇਧਰੋਂ ਟੱਪਦਾ ਐ ਟੱਪਦਾ ਸ਼ਿਵਾਲਿਕ ਠੀਕ ਹੈ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਹਿਮਾਲਿਆ ਐਵੇਂ ਜਾਂਦੇ ਹੁਣ ਤੁਸੀਂ ਜਦੋਂ ਨੋਟ ਕਰਦੇ ਹੋ ਮਾਤਾ ਚਿੰਤਪੂਰਨੀ ਤੇ ਗਏ ਹੋ ਜਦੋਂ ਹੁਸ਼ਿਆਰਪੁਰ ਟੱਪਦੇ ਹੋ ਤਾਂ ਛੋਟੇ ਛੋਟੇ ਪਹਾੜ ਆਉਣੇ ਸ਼ੁਰੂ ਹੋ ਜਾਂਦੇ ਆ ਛੋਟੇ ਛੋਟੇ ਪਹਾੜ ਤੋਂ ਪਹਿਲਾਂ ਕੀ ਆਉਂਦਾ ਹੁੰਦਾ ਪੱਥਰੀਲਾ ਏਰੀਆ ਜਾਂਦਾ ਉਹਨੂੰ ਪਾਰ ਕਰਦੇ ਹੋ ਤਾਂ ਚਿੰਤਪੂਰਨੀ ਟੱਪ ਕੇ ਤੁਹਾਨੂੰ ਥੋੜੇ ਥੋੜੇ ਪਹਾੜ ਨਜ਼ਰ ਆਉਣੇ ਸ਼ੁਰੂ ਹੋਣਗੇ ਚਿੰਤਪੂਰਨੀ ਤੋਂ ਅੱਗੇ ਜਵਾਲਾ ਜੀ ਜਾਓਗੇ ਕਾਂਗੜਾ ਪਹੁੰਚੋਗੇ ਜਦੋਂ ਉੱਚੇ ਉੱਚੇ ਪਹਾੜ ਨਜ਼ਰ ਆਉਣੇ ਸ਼ੁਰੂ ਹੋਣਗੇ ਉਹ ਆ ਵਾਲੇ ਪਹਾੜ ਸਮਝੇ ਮਕਲੋਡਗੰਜ ਪਹੁੰਚੋਗੇ ਧਰਮਸ਼ਾਲਾ ਪਹੁੰਚੋਗੇ ਉੱਚੇ ਪਹਾੜ ਹੋਣਗੇ ਉਹਨਾਂ ਨੂੰ ਵੀ ਪਾਰ ਕਰ ਜਾਓਗੇ ਅੱਗੇ ਤਾਂ ਤੁਹਾਨੂੰ ਨੇਪਾਲ ਵਾਲੇ ਪਾਸੇ ਪਹਾੜ ਦਿਖਣ ਲੱਗ ਜਾਣਗੇ ਉਸ ਤੋਂ ਵੀ ਉੱਚੇ ਧੋਲਾਗਿਰੀ ਮਾਊਂਟ ਐਵਰੈਸਟ ਠੀਕ ਹੈ ਤਾਂ ਦੁਨੀਆ ਦੀ ਸਭ ਤੋਂ ਉੱਚੀ ਚੋਟੀਆਂ ਇਹਨਾਂ ਤੇ ਆ ਭਾਰਤ ਦੇ ਸਭ ਤੋਂ ਹੋਣੇ ਸੀ ਹਿਲ ਸਟੇਸ਼ਨ ਇਹਨਾਂ ਤੇ ਆ ਆਹ ਜਿਹੜਾ ਆਪਣਾ ਸਭ ਤੋਂ ਲੋਅਰ ਹਿਮਾਲਿਆ ਠੀਕ ਹੈ ਜਿੰਨੇ ਤੁਸੀਂ ਹਿਲ ਸਟੇਸ਼ਨ ਦੇਖਦੇ ਹੋ ਮਸੂਰੀ ਠੀਕ ਹੈ ਤੁਹਾਡੇ ਮਨਾਲੀ ਇਹ ਸਾਰੇ ਇਹਨਾਂ ਤੇ ਵਿਚਾਲੜਿਆਂ ਤੇ ਠੀਕ ਹੈ ਆਹ ਵਾਲੀ ਡਿਵੀਜ਼ਨ ਆਪਣੇ ਭਾਰਤ ਚ ਘੱਟ ਹੈ ਨੇਪਾਲ ਵਾਲੇ ਪਾਸੇ ਜ਼ਿਆਦਾ ਉੱਚੀ ਹੋ ਜਾਂਦੀ ਹੈ ਠੀਕ ਹੈ ਹੁਣ ਦੇਖੋ ਬੱਚੋ ਆਪਣੇ ਪੰਜਾਬ ਦੇ ਆਹ ਕਿਹੜੀ ਡਾਇਰੈਕਸ਼ਨ ਆ ਬਈ ਇਹਨੂੰ ਕਿਹੜੀ ਡਾਇਰੈਕਸ਼ਨ ਕਹਾਂਗੇ ਕਿਹੜੀ ਦਿਸ਼ਾ ਹੈ ਨਾਰਥ ਈਸਟ ਤਾਂ ਮੈਂ ਕਹੂੰਗਾ ਬਈ ਸਭ ਤੋਂ ਪਹਿਲਾਂ ਨਾਰਥ ਈਸਟ ਚ ਪੰਜਾਬ ਚ ਸਾਨੂੰ ਕੀ ਨਜ਼ਰ ਆਉਣਗੇ ਸ਼ਿਵਾਲਿਕ ਦੀ ਪਹਾੜੀਆਂ ਤਾਂ ਸ਼ਿਵਾਲਿਕ ਦੇ ਪਹਾੜ ਨਜ਼ਰ ਆਉਂਦੇ ਆ ਠੀਕ ਹੈ ਅਗਰ ਉਹ ਪੁੱਛ ਲੈਣ ਵੀ ਸ਼ਿਵਾਲਿਕ ਦੀ ਜਿਹੜੀ ਦਿਸ਼ਾ ਹੈ ਉਹ ਕਿਸ ਕਿੱਧਰੋਂ ਕਿੱਧਰ ਲੈ ਸ਼ਿਵਾਲਿਕ ਕਿਹੜੇ ਤੋਂ ਕਿਹੜੀ ਦਿਸ਼ਾ ਵੱਲ ਜਾ ਰਿਹਾ ਆ ਰਿਹਾ ਹਨਾ ਆਹ ਕਿਹੜੀ ਦਿਸ਼ਾ ਹੁੰਦੀ ਐਵੇਂ ਆਹ ਕਿਹੜੀ ਦਿਸ਼ਾ ਹੈ ਨਾਰਥ ਵੈਸਟ ਇਹ ਕਿੱਧਰ ਜਾ ਰਿਹਾ ਤਾਂ ਅਗਰ ਪੁੱਛ ਲੈਣ ਸ਼ਿਵਾਲਿਕ ਦੀ ਪਹਾੜੀਆਂ ਪੰਜਾਬ ਦੇ ਕਿਹੜੇ ਵਾਲੇ ਦਿਸ਼ਾ ਵਿੱਚ ਹੈ ਤਾਂ ਆਪਾਂ ਕਹਾਂਗੇ ਨਾਰਥ ਈਸਟ ਉੱਤਰ ਪੂਰਬ ਚ ਸ਼ਿਵਾਲਿਕ ਅਗਰ ਪੁੱਛ ਲੈ ਸ਼ਿਵਾਲਿਕ ਦੀ ਦਿਸ਼ਾ ਕੀ ਹੈ ਜਿਹੜੀ ਸ਼ਿਵਾਲਿਕ ਦੀ ਪਹਾੜੀਆਂ ਉਹਨਾਂ ਦੀ ਦਿਸ਼ਾ ਕੀ ਹੈ ਫਿਰ ਮੈਂ ਕੀ ਕਹੂੰਗਾ ਬਈ ਨਾਰਥ ਵੈਸਟ ਤੋਂ ਲੈ ਕੇ ਸਾਊਥ ਈਸਟ ਦੋ ਫਰਕ ਹੈ ਸਵਾਲਾਂ ਚ ਜੇ ਉਹਨਾਂ ਨੇ ਪੁੱਛ ਲਿਆ ਪੰਜਾਬ ਦੇ ਕਿਹੜੇ ਹਿੱਸੇ ਵਿੱਚ ਸ਼ਿਵਾਲਿਕ ਤਾਂ ਕਹਾਂਗੇ ਨਾਰਥ ਈਸਟ ਚ ਹੈ ਜੇ ਉਹਨਾਂ ਨੇ ਪੁੱਛ ਲਿਆ ਸ਼ਿਵਾਲਿਕ ਦੀ ਦਿਸ਼ਾ ਕੀ ਹੈ ਫਿਰ ਆਪਾਂ ਕਹਾਂਗੇ ਬਈ ਨਾਰਥ ਵੈਸਟ ਤੋਂ ਸਾਊਥ ਈਸਟ ਹੈ ਇਹਨਾਂ ਦੀ ਉਚਾਈ ਕਿੰਨੀ ਹੈ ਸ਼ਿਵਾਲਿਕ ਦੀ ਐਵਰੇਜ ਹਾਈਟ ਕੀ ਹੈ ਤਾਂ ਲਿਖ ਲਓ 400 ਤੋਂ 700 ਮੀਟਰ ਅਬਵ ਸੀ ਲੈਵਲ ਸਮੁੰਦਰੀ ਤੱਟ ਤੋਂ ਉੱਨਾ 400 ਤੋਂ 700 ਮੀਟਰ ਅਬਵ ਸੀ ਲੈਵਲ ਠੀਕ ਹੈ ਤਾਂ ਪੰਜਾਬ ਦਾ ਕਿੰਨੇ ਪਰਸੈਂਟ ਏਰੀਆ ਕਵਰ ਕਰਦੇ ਸ਼ਿਵਾਲਿਕ ਤਾਂ ਲਿਖ ਲਓ 2.6% ਪੰਜਾਬ ਦਾ 2.6% ਏਰੀਆ ਜਿਹੜਾ ਸ਼ਿਵਾਲਿਕ ਨਾਲ ਘਿਰਿਆ ਹੋਇਆ ਠੀਕ ਹੈ ਲੰਬਾਈ ਕਿੰਨੀ ਇਹਨਾਂ ਦੀ ਕਿੰਨੇ ਏਰੀਆ ਚ ਫੈਲੇ ਹੋਏ ਆ ਦੇਖੋ ਪਠਾਨਕੋਟ ਤੋਂ ਸ਼ੁਰੂ ਹੋ ਰਿਹਾ ਗੁਰਦਾਸਪੁਰ ਹੁਸ਼ਿਆਰਪੁਰ ਰੂਪਨਗਰ ਤੇ ਮੁਹਾਲੀ ਤਾਂ ਜੇ ਇਹ ਪੁੱਛ ਲੈਣ ਕਿੰਨੀ ਲੰਬਾਈ ਹੈ ਤਾਂ ਆਪਾਂ ਲਿਖਾਂਗੇ ਤਕਰੀਬਨ 280 ਕਿਲੋਮੀਟਰ ਤਾਂ ਲੰਬਾਈ ਹੈ 280 ਕਿਲੋਮੀਟਰ ਅਪਰੋਕਸੀਮੇਟ ਲੈਂਥ ਹੈ 280 ਕਿਲੋਮੀਟਰ ਠੀਕ 280 ਕਿਲੋਮੀਟਰ ਦੀ ਲੰਬਾਈ ਹੈ ਚੌੜਾਈ ਪੁੱਛ ਲੈਣ ਤਾਂ ਲਿਖਾਂਗੇ 10 ਤੋਂ 12 ਕਿਲੋਮੀਟਰ ਦਸ ਤੋਂ ਬਾਰਾਂ ਕਿਲੋਮੀਟਰ ਚੌੜਾਈ ਹੈ ਡਨ ਸਮਝ ਆਇਆ ਉਚਾਈ 400 ਤੋਂ 700 ਕਿੰਨੇ ਪਰਸੈਂਟ ਏਰੀਆ 2.6% ਠੀਕ ਹੈ ਲੰਬਾਈ 280 ਚੌੜਾਈ 10 ਤੋਂ 12 ਕਿਲੋਮੀਟਰ ਪੁੱਛ ਲੈਣ ਕਿਹੜੇ ਕਿਹੜੇ ਜ਼ਿਲ੍ਹੇ ਇਹਨਾਂ ਚ ਆਉਂਦੇ ਆ ਜਿਹਨਾਂ ਸ਼ਿਵਾਲਿਕ ਆਉਂਦੇ ਆ ਤਾਂ ਸਭ ਤੋਂ ਇੱਧਰਲੇ ਜ਼ਿਲ੍ਹੇ ਪਠਾਨਕੋਟ ਗੁਰਦਾਸਪੁਰ ਹੁਸ਼ਿਆਰਪੁਰ ਰੂਪਨਗਰ ਤੇ ਐਸ ਏ ਐਸ ਨਗਰ ਸੌਖਾ ਹੀ ਹੈ ਕੰਮ
ਆਪਾਂ ਨੂੰ ਇੱਧਰਲੇ ਸਾਰੇ ਜ਼ਿਲ੍ਹੇ ਪਤਾ ਹੀ ਆ, ਬਸ ਉਹ ਜ਼ਿਲ੍ਹੇ ਪਾ ਦਿਓ, ਠੀਕ ਹੈ? ਸੌਖਾ ਜਿਹਾ ਕੁਐਸਚਨ ਆਉਂਦਾ ਹੁੰਦਾ ਬਿਲਕੁਲ, ਸਮਝ ਆਇਆ? ਅਗਲਾ ਸਵਾਲ ਇਹ ਆਉਂਦਾ ਬੱਚੋ, ਪਹਾੜਾਂ ਤੋਂ ਕੀ ਨਿਕਲਦੀ? ਨਦੀ ਨਿਕਲਦੀ ਹੈ, ਸਭ ਨੂੰ ਪਤਾ ਹਨਾ। ਹੁਣ ਤੁਸੀਂ ਆਪ ਸਾਹਿਬ ਲਾਓ, ਜਦੋਂ ਪਹਾੜਾਂ ਤੋਂ ਨਦੀ ਨਿਕਲਦੀ ਹੈ ਤਾਂ ਨਦੀ ਪਹਾੜ ਨੂੰ ਕੱਟੂਗੀ ਨਾ ਪਾਣੀ, ਪਾਣੀ ਇੰਨੀ ਸ਼ਕਤੀ ਹੁੰਦੀ ਹੈ ਪਾਣੀ 'ਚ, ਪਾਣੀ ਹਰ ਚੀਜ਼ ਨੂੰ ਕੱਟ ਦਿੰਦਾ, ਠੀਕ ਹੈ? ਪਾਣੀ ਵੱਡੀ ਤੋਂ ਵੱਡੀ ਦਰਾਰ ਖਤਮ ਕਰ ਦਿੰਦਾ, ਠੀਕ ਹੈ ਨਾ, ਤੋੜ ਦਿੰਦਾ, ਮਤਲਬ ਵੱਡੀ ਤੋਂ ਵੱਡੀ ਚਟਾਨ ਤੋੜ ਦਿੰਦਾ ਪਾਣੀ। ਹੁਣ ਜੇ ਪਾਣੀ ਨਦੀ ਪਹਾੜ ਤੋਂ ਡਿੱਗਦੀ ਪਈ ਆ, ਥਰਾਂ ਤੋੜੀ ਜਾਊਗੀ, ਥਰ ਨਦੀ ਦੇ ਵਿੱਚ ਹੀ ਡਿੱਗੀ ਜਾਣਗੇ, ਠੀਕ ਹੈ? ਅੱਛਾ ਹੁਣ ਮੇਰੀ ਗੱਲ ਸੁਣੋ, ਜਦੋਂ ਮੈਂ ਇੱਥੋਂ ਨਦੀ ਤੋਂ ਇੱਥੋਂ ਪਾਣੀ ਸਿੱਟੂਗਾ, ਪਾਣੀ ਦਾ ਬਹਾਵ ਕੀ ਹੋਊਗਾ? ਤੇਜ਼ ਹੋਊਗਾ, ਪਾਣੀ ਕੀ ਕਰੂਗਾ? ਪੱਥਰਾਂ ਨੂੰ ਨਾਲ ਘੜੀਸ ਕੇ ਲੈ ਜਾਊਗਾ ਉਹਦੇ, ਠੀਕ ਹੈ? ਤਾਂ ਜਦੋਂ ਪਾਣੀ ਉੱਪਰੋਂ ਆ ਰਿਹਾ ਤਾਂ ਵੱਡੇ ਵੱਡੇ ਪੱਥਰਾਂ ਨੂੰ ਨਾਲ ਘੜੀਸੀ ਜਾਂਦਾ ਉਹਦੇ, ਪਰ ਇੱਕ ਟਾਈਮ ਆਊਗਾ ਹੁਣ ਜਦੋਂ ਪਾਣੀ ਢਲਾਣ ਤੋਂ ਥੱਲੇ ਉਤਰ ਜਾਊਗਾ, ਜਦੋਂ ਪਾਣੀ ਢਲਾਣ ਤੋਂ ਥੱਲੇ ਉਤਰ ਜਾਊਗਾ ਉਹਦੀ ਸਪੀਡ ਕੀ ਹੋ ਜਾਊਗੀ? ਸਲੋ ਹੋ ਜਾਊਗੀ। ਜਦੋਂ ਪਹਾੜਾਂ ਤੇ ਹੀ ਪਾਣੀ ਦੀ ਸਪੀਡ ਤੇਜ਼ ਸੀ ਕਿਉਂਕਿ ਢਲਾਣ ਜ਼ਿਆਦਾ ਸੀ, ਹੁਣ ਜਦੋਂ ਢਲਾਣ ਘੱਟ ਗਈ ਤਾਂ ਪਾਣੀ ਦੀ ਸਪੀਡ ਕੀ ਹੋ ਜਾਊਗੀ? ਸਲੋ। ਜੇ ਪਾਣੀ ਦੀ ਸਪੀਡ ਸਲੋ ਹੋ ਜਾਊਗੀ, ਉਹਨੂੰ ਵੱਡੇ ਪੱਥਰਾਂ ਨੂੰ ਤਾਂ ਨਾਲ ਲੈ ਕੇ ਜਾ ਨਹੀਂ ਸਕਦਾ, ਤਾਂ ਕੀ ਕਰੂਗਾ? ਵੱਡੇ ਵੱਡੇ ਪੱਥਰਾਂ ਨੂੰ ਇੱਥੇ ਜਮ੍ਹਾਂ ਕਰਨਾ ਸ਼ੁਰੂ ਕਰ ਦੂਗਾ। ਛੋਟੇ ਛੋਟੇ ਪੱਥਰਾਂ ਨੂੰ ਹਜੇ ਵੀ ਅੱਗੇ ਲੈ ਕੇ ਜਾਈ ਜਾਊਗਾ, ਚਲੋ ਛੋਟੇ ਛੋਟੇ ਪੱਥਰ ਹਜੇ ਵੀ ਲੈ ਕੇ ਜਾਈ ਜਾਂਦਾ, ਠੀਕ ਹੈ? ਹੁਣ ਕੀ ਹੋਇਆ? ਪਾਣੀ ਦੀ ਸਪੀਡ ਹੋਰ ਘੱਟ ਜਾਂਦੀ ਹੈ, ਜਿਵੇਂ ਜਿਵੇਂ ਢਲਾਣ ਘੱਟ ਜਾਂਦੀ ਹੈ ਸਪੀਡ ਹੋਰ ਘੱਟ ਜਾਊਗੀ। ਹੁਣ ਢਲਾਣ ਹੋਰ ਘੱਟ ਗਈ ਤਾਂ ਹੋਰ ਇਸ ਆਹ ਪੱਥਰ ਵੀ ਨਹੀਂ ਅੱਗੇ ਜਾ ਸਕਦੇ, ਇਹ ਵੀ ਇੱਥੇ ਜਮ੍ਹਾਂ ਹੋ ਜਾਣਗੇ, ਇਕੱਲੀ ਮਿੱਟੀ ਅੱਗੇ ਜਾਊਗੀ। ਇੱਕ ਟਾਈਮ ਆਊਗਾ ਪਾਣੀ 'ਚ ਸ਼ਕਤੀ ਖਤਮ ਹੋ ਜਾਊਗੀ, ਠੀਕ ਹੈ? ਉਹ ਕੁਛ ਨਹੀਂ ਅੱਗੇ ਲੈ ਕੇ ਜਾ ਸਕਦਾ, ਤਾਂ ਆਪਾਂ ਨੂੰ ਕੁਛ ਇਹੋ ਜਿਹਾ ਏਰੀਆ ਬਣਦਾ ਨਜ਼ਰ ਆਊਗਾ, ਕਿਵੇਂ? ਜਿਹਦੇ 'ਚ ਸਭ ਤੋਂ ਪਹਿਲਾਂ ਵੱਡੇ ਵੱਡੇ ਪੱਥਰ ਹੋਣਗੇ, ਫਿਰ ਉਸ ਤੋਂ ਛੋਟੇ ਪੱਥਰ ਹੋਣਗੇ, ਫਿਰ ਉਸ ਤੋਂ ਛੋਟੇ ਪੱਥਰ ਹੋਣਗੇ, ਫਿਰ ਅੱਗੇ ਜਾ ਕੇ ਇਕੱਲੀ ਬਜਰੀ ਨਜ਼ਰ ਆਊਗੀ, ਫਿਰ ਬਜਰੀ ਤੋਂ ਬਾਅਦ ਥੋੜੀ ਮਿੱਟੀ ਰੇਤ ਨਜ਼ਰ ਆਊਗੀ। ਇਹੋ ਜਿਹੇ ਏਰੀਆ ਨੂੰ ਕੀ ਕਿਹਾ ਜਾਂਦਾ? ਕੰਡੀ ਏਰੀਆ, ਠੀਕ ਹੈ? ਇਹੋ ਜਿਹੇ ਏਰੀਆ ਨੂੰ ਕਹਿੰਦੇ ਆ ਕੰਡੀ, ਆਹ ਏਰੀਆ ਆਪਣਾ ਕੰਡੀ ਏਰੀਆ, ਕੰਡੀ ਟਰੈਕ, ਠੀਕ ਹੈ, ਜਿਹਨੂੰ ਪੱਥਰੀਲਾ ਏਰੀਆ ਕਹਿ ਦਿੰਦੇ ਆਪਾਂ, ਤਾਂ ਦਿਸ ਇਜ਼ ਕੰਡੀ, ਠੀਕ ਹੈ? ਬਸ ਯਾਦ ਰੱਖਣਾ ਬਣਿਆ ਕਿਵੇਂ, ਐਂ ਬਣਿਆ ਹੈ, ਠੀਕ ਹੈ? ਜਿਹੜੇ ਪੱਥਰ ਆਏ ਰੁੜ ਰੁੜ ਕੇ ਥੱਲੇ ਉਹ ਵਿਛੀ ਗਏ, ਠੀਕ ਹੈ, ਤਾਂ ਉਹਨੂੰ ਕੰਡੀ ਏਰੀਆ ਕਹਿ ਦਿੰਦੇ ਆ, ਸਮਝ ਆਇਆ? ਅੱਛਾ ਹੁਣ ਕੰਡੀ ਏਰੀਆ ਪੁੱਛ ਲੈਂਦੇ ਆ ਵੀ ਕੰਡੀ ਏਰੀਆ ਦੀ ਹਾਈਟ ਕਿੰਨੀ ਹੋਊਗੀ, ਐਵਰੇਜ ਐਲੀਵੇਸ਼ਨ। ਹੁਣ ਦੇਖੋ ਉੱਤੋਂ ਥੱਲੇ ਆ ਰਹੇ ਹਾਂ ਤਾਂ ਘੱਟੀ ਜਾਊਗੀ ਹਾਈਟ, ਇਹਦੀ ਹਾਈਟ ਹੋਊਗੀ 300 ਤੋਂ 400 ਮੀਟਰ ਅਬਵ ਸੀ ਲੈਵਲ, ਸਮੁੰਦਰ ਤੱਟ ਤੋਂ ਜਿਹੜੀ ਹਾਈਟ ਦੇਖੀ ਜਾਂਦੀ ਹੈ ਨਾ, ਅੱਜ ਆਪਣੇ ਕੋਟਕਾਪੁਰ ਦੀ ਵੀ ਹਾਈਟ ਵੇਖੋਗੇ ਤਾਂ ਉਹਦਾ ਇੱਕ ਰੈਫਰੈਂਸ ਲੈਣਾ ਚਾਹੀਦਾ। ਮੈਂ ਤੁਹਾਨੂੰ ਪੁੱਛਾਂ ਆ ਟੇਬਲ ਦੀ ਹਾਈਟ ਕਿੰਨੀ ਹੈ, ਤੁਸੀਂ ਕੀ ਕਹੋਗੇ? ਕਿੰਨੀ ਕਹੋਗੇ? 4 ਫੁੱਟ ਕਹੋਗੇ? ਮੈਂ ਕਹੂੰਗਾ ਯਾਰ ਇੱਥੋਂ ਤਾਂ ਮੈਨੂੰ 1 ਫੁੱਟ ਹੀ ਨਜ਼ਰ ਆ ਰਹੀ ਹੈ ਕੁਰਸੀ ਤੋਂ, ਤੇ ਕਹੋਗੇ ਸਰ ਗਰਾਊਂਡ ਤੋਂ 4 ਫੁੱਟ ਹੈ। ਜਦੋਂ ਵੀ ਕੋਈ ਹਾਈਟ ਨਾਪੀ ਜਾਂਦੀ ਹੈ ਉਹ ਗਰਾਊਂਡ ਲੈਵਲ ਤੋਂ ਨਾਪੀ ਜਾਂਦੀ, ਸੀ ਲੈਵਲ ਤੋਂ ਨਾਪੀ ਜਾਂਦੀ ਹੈ, ਸਮੁੰਦਰੀ ਤੱਟ ਤੋਂ ਨਾਪੀ ਜਾਂਦੀ ਹੈ ਕਿੰਨਾ ਉੱਚਾ, ਠੀਕ ਹੈ? ਅੱਛਾ ਕੰਡੀ ਏਰੀਆ ਦੀ ਫਿਰ ਲੰਬਾਈ ਕਿੰਨੀ ਹੋਊਗੀ? ਦੇਖੋ ਜਿੱਥੇ ਜਿੱਥੇ ਪਹਾੜ ਹੋਣਗੇ ਉੱਥੋਂ ਉੱਥੇ ਕੰਡੀ ਏਰੀਆ ਹੋਊਗਾ, ਜਿੱਥੇ ਜਿੱਥੇ ਸ਼ਿਵਾਲਿਕ ਹੈ, ਦੇਖੋ ਸ਼ਿਵਾਲਿਕ ਹੈ ਸੀ ਨਾ, ਤਾਂ ਜਿੰਨੇ ਜਿੰਨੇ ਸ਼ਿਵਾਲਿਕ ਹੋਣਗੇ ਉੱਥੋਂ ਉੱਥੇ ਕੰਡੀ ਏਰੀਆ ਹੋਊਗਾ ਨਾ ਸਾਰੇ, ਤਾਂ ਜਿੰਨੀ ਹੁੰਦੀ ਸੀ ਉਨੀ ਹਿੰਦੀ ਹੋਊਗੀ 280 ਕਿਲੋਮੀਟਰ, ਕਿਉਂਕਿ ਉੱਥੇ ਹੀ ਪੱਥਰ ਰੁੜ ਕੇ ਆ ਰਹੇ ਆ, ਠੀਕ ਹੈ? ਅੱਛਾ ਉਸ ਤੋਂ ਬਾਅਦ ਇਹ ਕਿੰਨੇ ਪਰਸੈਂਟ ਏਰੀਆ ਕਵਰ ਕਰਦਾ, ਤਾਂ ਲਿਖ ਲਓ 8.5%, ਪੰਜਾਬ ਦਾ 8.5%, 8.5% ਏਰੀਆ ਆਪਣਾ ਕੰਡੀ ਏਰੀਆ ਪੰਜਾਬ ਦਾ, ਡਨ। ਅੱਛਾ ਉਸ ਤੋਂ ਬਾਅਦ ਕਿੰਨੀ ਹੈ, ਤਾਂ ਲਿਖ ਲਓ 10 ਤੋਂ 15 ਕਿਲੋਮੀਟਰ, ਉਹੀ ਜਿੰਨੀ ਸ਼ਿਵਾਲਿਕ ਦੀ, ਉਸ ਤੋਂ ਥੋੜੀ ਜ਼ਿਆਦਾ ਕਿਉਂਕਿ ਪੱਥਰ ਰੋੜ ਰੋੜ ਕੇ ਅੱਗੇ ਆ ਜਾਂਦੇ ਆ, ਤਾਂ 10 ਤੋਂ 15 ਕਿਲੋਮੀਟਰ, 10 ਤੋਂ 15 ਕਿਲੋਮੀਟਰ। ਅੱਛਾ ਇਹ ਕਿਹੜੇ ਜ਼ਿਲ੍ਹੇ ਚ ਨਜ਼ਰ ਆਊਗੇ ਕੰਡੀ ਏਰੀਆ? ਹਾਂਜੀ ਦੱਸੋ ਕਿਹੜੇ ਨਜ਼ਰ ਆਊਗਾ? ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ SAS ਨਗਰ। ਤਾਂ ਜਿੱਥੇ ਜਿੱਥੇ ਸ਼ਿਵਾਲਿਕ ਆ ਉੱਥੇ ਉੱਥੇ ਕੰਡੀ ਏਰੀਆ ਵੀ ਹੋਊਗਾ, ਸਮਝ ਗਏ? ਪੱਥਰ ਉੱਥੇ ਡਿੱਗਣਗੇ ਜਿੱਥੇ ਪਹਾੜ, ਤਾਂ ਉਹ ਪਰ ਪੱਥਰ ਕਈ ਵਾਰੀ ਅੰਦਰ ਤੱਕ ਵੀ ਆ ਜਾਂਦੇ, ਦੂਰ ਤੱਕ ਵੀ ਖਿਸਕ ਜਾਂਦੇ, ਇਸ ਕਰਕੇ ਨਵਾਂਸ਼ਹਿਰ ਵੀ ਐਡ ਹੋ ਜਾਂਦਾ, ਠੀਕ ਹੈ? ਤਾਂ ਇੱਥੇ ਨਵਾਂਸ਼ਹਿਰ ਵੀ ਐਡ ਕਰ ਦਓ ਬਸ ਇੱਕ।
समझ आया। तो आप दो चीजें याद रखनी किवें बनियां। सब तो पहला शिवालिक किवें बने, तो शिवालिक किवें बने, फोल्ड माउंटेन है, हिमालय तो बने। जो हिमालय बने उहदी जिहड़ी तीजी जिहड़ी पीढ़ी है उहनूं कहा जांदा शिवालिक। ठीक है, तो शिवालिक पंजाब दे उत्तर पछम उत्तर पूर्व विच है। ठीक है, पेपर च तुहानूं क्वेश्चन इही आऊगा शिवालिक की हाइट किन्नी है, 400 to 700 meters। देखो रट्टा मारन वाला काम आई ले मैं तुहानूं लिखवाए है, पहला सिर्फ तुहानूं समझाउण लई है बई इह चीज इत्थे है क्यों, इत्थे क्यों है, बई पंजाब दे उत्तर पूर्व च क्यों है शिवालिक, होर पासे क्यों है नहीं। समझ आई, उहदा कारण इह है बई बणे एवें है। ठीक है, इस तरीके नाल बणे, समझ आया, तां उह अपने उत्तर पूर्व विच है। उस तो बाद हाइट याद रखनी है, चौड़ाई लंबाई यह सारे रट्टे मारन वाला कहना है। फिर कंडी एरिया किवें बनिया, कंडी एरिया होर कितने क्यों है नहीं, पहाड़ा के थले क्यों होंगे, क्योंकि भाई पत्थर उत्थे रुड़ के आ रहे हैं। ठीक है, हूँ नदी च इन्नी शक्ति है नहीं अगे लैके जाती उन्होंने, तो उत्थे उत्थे ही रह जाएंगे। आम जी गल है, इन्हें कोई कॉमन सेंस वाली गल ही है। ठीक है ना, तो मैं अगर पानी के बहुत सारी मिट्टी घोल के सिटूंगा तो जिन्नी दूर तक पानी मिट्टी लैके जा रूगा लै जाऊगा, उस तो बाद नहीं लैके जा सकता ना, अगे पानी बहूगा ना सिर्फ, वही सिस्टम है कंडी एरिया का। ठीक है, तो इस करके अपन कंडी एरिया शिवालिक के पैरों च ही नजर आऊगा, पैरों तक। ठीक है, आ चीज अगे जाके आप फिर कल पढ़ा प्लेन किवें, मैदान किवें बने, तो थोड़े डब्बे किवें बने। ठीक है, अज लिए आप इन्ना ही इनू याद कर लियो। अज आप की कुछ कर लिया, आईलैंड कर ले, सारे सारे चैनल कर ले, स्ट्रेट्स कर लिया, तैयार कर ले। ठीक है।